कुछ नौजवान मौजूद ने जानते हैं कि जिस तरह पंजाब दे विच गायकी नू लैके जां गायकां नू लैके नौजवानों के उत्ते प्रभाव देखने नू मिल रहा है। जिस तरह हर एक पद्धर दे उत्ते नौजवानों दे वल्लों पंजाब दे गायकां नू जां उहनां नू फॉलो किया जा रहा है हर एक तरीके दे नाल, चाहे उहनां दी देख होवे, चाहे उहनां दी किसी भी तरीके दे नाल गीतकारी होवे, पेशकारी होवे, जां अदाकारी होवे, हर एक पद्धर दे उत्ते नौजवानों नू फॉलो करके किया जा रहा है। तो उहनां दा प्रभाव पंजाब दे नौजवानों दे उत्ते की पै रहा है, हालांकि वक्खो वक्ख विवाद भी खड़े हुंदे ने, पर उन्हां विवादों तो बाद पंजाब दे नौजवानों तक जां फिर ये कह लिए कि पंजाब दे नौजवानों नू पंजाबी गायकी दे रहे ने कुछ नौजवान मौजूद ने, इन्हां नाल गलबात करदे हां। सत श्री अकाल जी, की नाम है तुहाडा? हरिंदर है। अच्छा हरिंदर, जिवें गल करिए पंजाबी गायकी दी गल आउंदी है तां गीतकारी दी गल भी चलदी है, फिर गायकां दी भी गल चलदी है। सवाल यह है कि पंजाबी गायक नौजवानों नू की दे रहे ने, जां तुसीं पंजाबी गायकां तों की सिख रहे ने? देखो जी, सब तो पहली गल ये हैगी कि जिन्हें भी है ना पंजाबी सिंगर ने या पंजाबी गायकी का दायरा वो अज बहुत वड्डा हो गया। पूरी दुनिया च 10-12 करोड़ पंजाबी लैंग्वेज सुनने वाले लोग ने, तो ये शुरू तो ही रहा कि जो भी गायक बहुत मशहूर होंदा उसनू फॉलो करने की ज़्यादातर कोशिश की जाती है यूथ वालों, तो यूथ हमेशा फॉलो करता भी रहा है पुराने सिंगरों तो लेके हुण तक दे, चाहे सिद्धू मूसेवाला है, चाहे होर जिन्हें भी नवे सिंगर ने, करन औजला है, रम्मी रंधावा, जिन्हें अली मंगट, इन्हां दी हर एक बोल का प्रभाव यूथ ते पैंदा है। तो करके यूथ उस इंट्रस्ट नाल उन्हां दी हर एक गल यूट्यूब ते होवे, चाहे फेसबुक ते होवे, स्नैपचैट ते होवे, वो सुननी पसंद करता है। अच्छा, तुसीं मानदे हो कि जिहड़ा यूथ है पंजाबी पंजाबी गायकां नू फॉलो करता है, उन्हां दी चाहे देख होवे, गायकी होवे, जां जिस तरह दी गाणियां दे विच ओह चीज़ां नू प्रमोट करदे? देखो ये इहदे च कोई दो रावां नहीं कि वह किवें फॉलो करता, क्योंकि चाहे पहरावा होवे, हुण आपां गल करदे हां चाहे सिंगर ने जसडोरी ने या जिवें भी, मतलब उदां दीआं नवें यूथ नूं लगता कि उदां दे स्टाइल यूज़ करे जाण, पग्गां उदां दीआं बन्नियां जाण भी वह दिख नूं भी उस तरह नाल अपने आप च लेके आना चाहुंदे ने। दिख फॉलो कर रहे हैं पंजाबी नौजवान, जिस तरह की दिख पंजाबी वीडियोज़ विच गायकां दे वल्लों बनाई जा रही है, तो फिर तुसीं मानदे हो कि जिस तरह के गाने चाहे वह अश्लीलता होवे, नंगेज़ नूं प्रमोट करते हो, फिर हथियारां नूं प्रमोट करते हो, फिर कितना कित एक शोशेबाजी हुंदी है गीतां दे विच, मार धाड़ हुंदी है, तो फिर पंजाबी नौजवान उस गायकी की जां फिर उस गायक की वीडियो तो कितना कित यह चीज़ा भी सीखते हैं? नहीं, बहुत जगह थोड़ा उदाहरण आम तौर पर मिल जाएगियाँ। तो इन पिछे जो एक उदाहरण आई सी कि 18 साल का एक नौजवान सगा हरियाणे तो, उसने पंजाबी सिंगर का एक सोंग सुनिया सीगा कि 18वें च मुंडा बदनाम हो गया, वह सुन के उन्हें अपने टीचर से गोली मारती सी, तो वह गाना उसने अपनी वो जो एक काम करके आया अपने फेसबुक पर यह लगा रखिया सीगा, उदों वो इसनू सुनता रहा या किवें, इस तरह का हर एक चीज़ चाहे वह अपने नगेज होवे, अश्लीलता होवे, चाहे अपना मार धाड़ होवे, हिंसक घटनावां होण, हर एक चीज़ का फर्क, नशे होण, ये हर एक चीज़ का फर्क पंजाब दे यूथ ते पैंदा, पंजाब दा यूथ इसनू फॉलो करदा। तो असीं सारे ही गायकां नू इह बेनती भी करदे हां कि एक खास दायरे च रह के, जिसनू एक खास सभ्याचार च रह के, जिसनू आपां परिवार च बैठ के सुन सकीए, नशियां नू घट प्रमोट किया जाए, मार धाड़ वाले गाणियां नू घट मतलब लो यूज़ कीतियां जाण, तां करके आपां अपने पंजाब नू सही दिशा वल लिजा सकदे हां। बहुत बहुत धन्यवाद साडे नाल गलबात करन दे लई। की नाम है सरदार साहब? हरप्रीत सिंह। अच्छा हरप्रीत जी, जिवें गल तुरदी है, जो पंजाबी गायकों की गल तुरदी है तो उन्होंने गिणती दे विच बहुत सारे गायक ने जिन्हां दे वल्लों कितना कितने विरसे नूं प्रमोट भी किया गया, विरसे नूं अगे भी लिया गया, पंजाबी माँ बोली नूं अगे लिया गया, हर एक तरह की गल की जाती है, तो लगता है कि जिस तरह की दिख पंजाबी गायकों के वलों पंजाबी वीडियोज़ दे विच दिखाई जाती है, जां फिर कह लईए कि जिस तरह का प्रभाव पंजाबी गायकों का वीडियोज़ दे विच जां फिर सोशल मीडिया दे उत्ते दिखदा है, उन्हां तों पंजाबी यूथ की सीखदा है? वाहिगुरू जी का खालसा, वाहिगुरू जी की फतेह। पहला तो यह जो विशा सिंगरां दा जो है ये साडा विशा है नहीं, क्योंकि मैं ना ही इन्हां नूं सुणदा, क्योंकि साडा सारा सिस्टम ही अलग है। असीं जो गुरु साहब कहिंदे ने उह गुरमत दे सिधांत ते सानूं चलना पैंदा है, ते साडा टाइम भी नहीं हुंदा इदां दा, इन्हां बारे विचार भी करिए, जो भी करिए, ते इक स्टडी भी करदे हाँ,
ਤੇ ਇਸ ਕਰਕੇ ਕਿਸ ਚੀਜ਼ ਦੀ ਸਟੱਡੀ ਕਰਦੇ ਸੀ? ਮੈਂ 뮤직 ਡਿਪਾਰਟਮੈਂਟ ਪੰਜਾਬ ਯੂਨੀਵਰਸਿਟੀ 'ਚ। ਜਦੋਂ 뮤직 ਦੀ ਤੁਸੀਂ ਗੱਲ ਕਰਦੇ ਹੈਗੇ ਆ, 뮤직 ਦੇ ਵਿੱਚ ਕਿਤੇ ਨਾ ਕਿਤੇ ਤੁਹਾਡੇ ਵੱਲੋਂ ਵੀ ਚਾਹੇ ਧਾਰਮਿਕ ਤੌਰ 'ਤੇ ਅਲੱਗ 뮤직 ਦੀ ਹੈਗੀ ਹੈ ਜਿਹੜੀ ਪਛਾਣ ਹੈਗੀ ਹੈ, ਸਿੱਖ ਰਹੇ ਹੋ, ਪੰਜਾਬੀ ਗਾਇਕਾਂ ਦਾ ਇਸ ਪ੍ਰਤੀ ਕੀ ਰੁਝਾਨ ਹੈ ਜਾਂ ਪੰਜਾਬੀ ਨੌਜਵਾਨਾਂ ਨੂੰ ਪੰਜਾਬੀ ਗਾਇਕੀ ਦੇ ਰਹੇ ਨੇ, ਚਾਹੇ ਤੁਸੀਂ ਵੀ ਹੋ, ਤਾਂ ਤੁਸੀਂ ਕਿਸ ਆਧਾਰ ਦੇ ਉੱਤੇ ਪੰਜਾਬੀ ਗੀਤ ਸੁਣਦੇ ਹੋ ਜਾਂ ਫਿਰ ਕਿਸ ਤਰ੍ਹਾਂ ਦੀ ਗੀਤਕਾਰੀ ਨੂੰ ਪਸੰਦ ਕਰਦੇ ਹੋ? ਜੋ 뮤직 ਹੈ ਸੰਗੀਤ, ਜਿਵੇਂ ਰੱਬ ਦਾ ਕੋਈ ਅੰਤ ਨਹੀਂ ਪਾ ਸਕਦੇ, ਇਸੇ ਤਰ੍ਹਾਂ ਇਹ ਸੰਗੀਤ ਜੋ ਹੈ ਰੱਬ ਦੀ ਦੇਣ ਹੈ। ਸੰਗੀਤ ਦਾ ਵੀ ਕੋਈ ਅੰਤ ਨਹੀਂ ਪਾ ਸਕਦਾ, ਕੋਈ ਇਸ ਤਰ੍ਹਾਂ ਨਹੀਂ ਕਹਿ ਸਕਦਾ ਕਿ ਮੈਂ ਸੰਗੀਤ ਸਾਰਾ ਸਿੱਖ ਲਿਆ। ਸੰਗੀਤ ਇੱਕ ਜਿਵੇਂ ਅਸੀਂ ਕਹਿੰਦੇ ਅਨਾਹਦ ਨਾਦ ਹੈ, ਇਹ ਸੰਗੀਤ ਧੁਰ ਤੋਂ ਚੱਲਦਾ ਆ ਰਿਹਾ ਹੈ, ਕੋਈ ਵੀ ਚੀਜ਼ ਸੰਗੀਤ ਤੋਂ ਬਿਨਾਂ ਨਹੀਂ ਹੈ। ਤਾਂ ਸੰਗੀਤ ਜੋ ਸਭ ਤੋਂ ਪਹਿਲਾਂ ਰਿਸ਼ੀਆਂ ਮੁਨੀਆਂ ਦੀ ਦੇਣ ਹੈ, ਇਸ ਦੇ ਨਾਲ ਅਸੀਂ ਸਭ ਤੋਂ ਪਹਿਲਾਂ ਸੰਗੀਤ ਦੇ ਦੁਆਰਾ ਪਰਮੇਸ਼ਰ ਦੀ ਪ੍ਰਾਪਤੀ, ਅਧਿਆਤਮਿਕਤਾ ਨੂੰ ਪ੍ਰਾਪਤ ਕੀਤਾ ਜਾਂਦਾ ਸੀ। ਪਰ ਅੱਜ ਜੋ ਸੰਗੀਤ ਚੱਲ ਰਿਹਾ, ਅੱਜ ਕਿਸ ਚੀਜ਼ ਨੂੰ ਪ੍ਰਾਪਤੀ ਹੈਗੀ ਹੈ? ਪਹਿਲਾਂ ਜਿਵੇਂ ਇਹ ਸੰਗੀਤ ਸੀ ਸ਼ਾਸਤਰੀ ਸੰਗੀਤ ਸੀ, ਜੋ ਇਸ ਨੂੰ ਅਸੀਂ ਗੁਰਮਤਿ ਸੰਗੀਤ, ਸ਼ਾਸਤਰੀ ਸੰਗੀਤ 'ਚ ਬਹੁਤਾ ਜ਼ਿਆਦਾ ਫਰਕ ਨਹੀਂ ਹੈ। ਗੁਰਮਤਿ ਸੰਗੀਤ ਦੇ ਵਿੱਚ ਅਸੀਂ ਗੁਰਮਤਿ ਗੁਰਬਾਣੀ ਨੂੰ ਪ੍ਰਧਾਨਤਾ ਦਿੰਦੇ ਹਾਂ, ਸ਼ਾਸਤਰੀ ਸੰਗੀਤ ਵਿੱਚ ਰਾਗਾਂ ਨੂੰ ਅਤੇ ਉਸਨੂੰ ਪ੍ਰਧਾਨ। ਜੋ ਇਹ ਗਾਇਕੀ ਸੰਗੀਤ ਹੈ, ਇਹ ਤਾਂ ਬਿਲਕੁਲ ਇਸ ਤੋਂ ਕਹਿ ਦਈਏ ਜ਼ਮੀਨ ਸਮਾਨ ਦਾ ਫਰਕ ਹੈ। ਇਹਦੇ ਵਿੱਚ ਕੋਈ ਰਾਗ ਨਹੀਂ, ਕੋਈ ਤਾਲ ਨਹੀਂ, ਕੋਈ ਇੱਕ ਇਹਨਾਂ ਕਿਸੇ ਸਿੰਗਰ ਨੂੰ ਜ਼ਿਆਦਾਤਰ ਮੋਸਟਲੀ ਜੋ ਹੈ ਅੱਜ ਦੇ ਟਾਈਮ ਹਨ, ਕਿਸੇ ਨੂੰ ਸੰਗੀਤ ਬਾਰੇ ਕੋਈ ਸੋਝੀ ਨਹੀਂ, ਕੋਈ ਦੂਸਰਾ ਨਹੀਂ, ਇਹ ਤਾਂ ਸਿਰਫ ਇੱਕ ਕਹਿ ਲਈ ਸ਼ੋਸ਼ਾਬਾਜ਼ੀ ਹੈ, ਹੋਰ ਕੋਈ ਦੂਸਰਾ ਨਹੀਂ। ਜਾਂ ਅੱਗੇ ਸੂਫੀ ਗਾਇਕ ਸਿੰਗਰ ਹੁੰਦੇ ਸਨ, ਹੋਰ ਹੁੰਦੇ ਸਨ, ਉਹਨਾਂ ਨੂੰ ਫਿਰ ਵੀ ਉਹ ਕਿਤੇ ਨਾ ਕਿਤੇ ਸੰਗੀਤ ਨੂੰ ਪ੍ਰਧਾਨਤਾ ਦਿੰਦੇ ਸਨ ਅਤੇ ਸੰਗੀਤ ਦੇ ਦਾਇਰੇ 'ਚ ਰਹਿ ਕੇ ਕੰਮ ਕਰਦੇ ਸਨ। ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਕੀ ਨਾਮ ਤੁਹਾਡਾ? ਹਰਕੀਰਤ ਸਿੰਘ। ਅੱਛਾ ਹਰਕੀਰਤ, ਜਿਵੇਂ ਜਿਸ ਤਰ੍ਹਾਂ ਦੀ ਅੱਜ ਕੱਲ੍ਹ ਵਿਚਾਰਧਾਰਾ ਦੇਖਣ ਨੂੰ ਆ ਰਹੀ ਹੈ ਨੌਜਵਾਨ, ਤੁਹਾਨੂੰ ਲੱਗਦਾ ਕਿ ਪੰਜਾਬੀ ਸਿੰਗਰਾਂ ਤੋਂ ਕੁਝ ਸਿੱਖ ਰਹੇ ਨੇ ਜਾਂ ਫਿਰ ਪੰਜਾਬੀ ਸਿੰਗਰ ਜਾਂ ਪੰਜਾਬੀ ਗਾਇਕ ਨੌਜਵਾਨਾਂ ਨੂੰ ਕੀ ਦੇ ਰਹੇ ਨੇ? ਦੇਖੋ, ਮੇਰਾ ਤਾਂ ਮੈਂ ਆਪਦੇ ਵਿਚਾਰ ਦੱਸ ਸਕਦਾ ਤੁਹਾਨੂੰ, ਕਿਉਂਕਿ ਆਪਣੀ ਉਮਰ ਜ਼ਿਆਦਾ ਮੇਰੀ ਹੈ ਨਹੀਂ, ਪਰ ਮੈਂ ਇੱਕ ਗੱਲ ਦੇਖੀ ਹੈ ਵੀ ਕਲਾਕਾਰਾਂ ਦਾ ਆਪਦੀ ਸਾਡੇ 'ਤੇ ਪ੍ਰਭਾਵ ਪੈਣਾ ਪੈਂਦਾ ਜ਼ਰੂਰ ਆ, ਮੈਂ ਮੰਨਦਾ ਹਾਂ ਪ੍ਰਭਾਵ ਪੈਂਦਾ, ਪਰ ਇਹ ਪੈਣਾ ਮੇਰੇ ਹਿਸਾਬ ਨਾਲ ਵਾਜਬ ਨਹੀਂ ਹੈਗਾ। ਕਿਸੇ ਇੱਕ ਕਲਾਕਾਰ ਕਿੰਨੇ ਨੇ, ਹੱਦ 100 ਹੋਣਗੇ। ਆਪਾਂ ਬਚਪਨ ਤੋਂ ਪੜ੍ਹਦੇ ਹਾਂ, ਨਾਲ LKG ਨਰਸਰੀ ਤੋਂ ਸ਼ੁਰੂ ਕਰ ਦਿੰਦੇ ਸਾਹਿਤ ਪੜ੍ਹਨਾ, ਆਪਣਾ 12 ਸਾਲ 15 ਸਾਲ ਸਾਹਿਤ ਨਾਲ ਜੋੜ ਨਹੀਂ ਪਾਉਂਦੇ ਆਪਾਂ, ਆਪਾਂ ਉਹਨਾਂ ਨਾਲ 10 ਦਿਨਾਂ 'ਚ ਸਾਲ 'ਚ ਜੁੜ ਜਾਂਦੇ ਹਾਂ। ਇਹ ਕਿਤੇ ਨਾ ਕਿਤੇ ਆਪਦੀ ਸਾਡੇ ਐਜੂਕੇਸ਼ਨ ਇੰਸਟੀਟਿਊਟਾਂ ਦਾ ਕਿਤੇ ਕਮੀ ਆ, ਜਿਹੜੀ ਕਿ ਆਪਾਂ ਉਹਨਾਂ ਸਿੰਗਰਾਂ 'ਤੇ ਪਾ ਰਹੇ। ਸਿੰਗਰਾਂ ਨੂੰ ਅਸੀਂ ਗਿਣਦੇ ਹੀ ਨਹੀਂ, ਸਾਡੇ ਮੇਰੇ ਪਰਿਵਾਰ 'ਚ ਮੇਰੇ ਫਾਦਰ ਸਾਹਿਬ, ਅਸੀਂ ਬਹੁਤਾ ਸਿੰਗਰਾਂ ਨੂੰ ਨਾ ਅਸੀਂ ਚੰਗੇ ਸਮਝਦੇ ਹਾਂ, ਨਾ ਉਹਨਾਂ ਦੀ ਕੋਈ ਲਾਈਫ ਸਟਾਈਲ ਨੂੰ ਚੰਗਾ ਸਮਝਦੇ, ਨਾ ਮੈਨੂੰ ਐਟ ਪਰਸਨਲ ਕਹਿੰਦਾ ਮੈਂ, ਨਾ ਮੈਨੂੰ ਉਹਨਾਂ ਦੇ ਦਿੱਖ ਤੋਂ ਪ੍ਰਭਾਵ ਪੈਂਦਾ, ਨਾ ਮੈਨੂੰ ਉਹਨਾਂ ਦੇ ਬੋਲਚਾਲ ਤੋਂ ਪ੍ਰਭਾਵ। ਗਾਣੇ ਸੁਣਦੇ ਹੋ? ਬਿਲਕੁਲ ਸੁਣਦੇ ਹਾਂ, ਬਸ ਗਾਣੇ ਸੁਣਦੇ ਹਾਂ ਸੌਰਟ ਆਫ ਐਂਟਰਟੇਨਮੈਂਟ ਲਈ, ਗਾਣਾ ਸੁਣਦੇ ਹਾਂ ਅਤੇ ਬਸ ਜਿੰਨਾ ਕਿ ਜੋ ਮੰਨਦੇ ਹਾਂ ਵੀ ਉਨਾ ਕੁ ਪ੍ਰਭਾਵ ਸਾਡੇ 'ਤੇ ਪਾਉਂਦੇ ਨੇ, ਬਸ ਮਤਲਬ ਉਹਨੂੰ ਆਪਦੀ ਜ਼ਿੰਦਗੀ 'ਚ ਕੋਈ ਪ੍ਰਧਾਨਤਾ ਨਹੀਂ ਦਿੱਤੀ ਜਾਂਦੀ। ਜਿਵੇਂ ਕੁਝ ਵਧੀਆ ਗਾਇਕ ਹੈਗੇ ਨੇ ਜਿਹੜੇ ਕਿਸਾਨਾਂ ਦੀ ਗੱਲ ਕਰਦੇ ਨੇ, ਪੰਜਾਬੀ ਵਿਰਸੇ ਦੀ ਗੱਲ ਕਰਦੇ ਨੇ, ਕਈਆਂ ਨੇ ਸਾਂਭ ਕੇ ਵੀ ਰੱਖਿਆ ਹੋਇਆ ਹੈ, ਚਾਹੇ ਪੰਜਾਬੀ ਜਿਹੜੇ ਗਾਇਕ ਹੈਗੇ ਨੇ ਉਹ ਹਰ ਪੱਧਰ ਦੇ ਉੱਤੇ ਜਿਹੜੀਆਂ ਸਮਾਜ ਦੀਆਂ ਕੁਰੀਤੀਆਂ ਨੇ ਉਹਨਾਂ ਦੀ ਗੱਲ ਕਰਦੇ ਨੇ, ਤੁਹਾਨੂੰ ਲੱਗਦਾ ਕਿ ਕਿਤੇ ਨਾ ਕਿਤੇ ਨੌਜਵਾਨਾਂ ਨੂੰ ਸੇਧ ਮਿਲਦੀ ਹੈ ਉਹਨਾਂ ਜਿਸ ਤਰ੍ਹਾਂ ਦੀ ਪੇਸ਼ਕਾਰੀ ਕਰਦੇ ਨੇ, ਹੁੰਦਾ ਉਹ ਆਪਣੀ ਜ਼ਿੰਦਗੀ ਦੇ ਵਿੱਚ ਧਾਰਦੇ ਨੇ ਉਸ? ਬਿਲਕੁਲ ਬਿਲਕੁਲ, ਹੁੰਦਾ ਪਤਾ ਕੀ ਹੈ ਜੀ, ਹਰੇਕ ਗਾਇਕ ਨਾ ਅੱਜ ਦੀ ਡੇਟ 'ਚ ਜਿੱਦਾਂ ਹੁਣ ਮੈਂ ਆਪ ਗਾਣਾ ਲਿਖਦਾ ਹਾਂ ਨਾ, ਮੈਨੂੰ ਗਾਣੇ ਲਿਖਣ ਦਾ ਸ਼ੌਂਕ ਆ, ਪਰ ਮੈਂ ਬਹੁਤ ਚੰਗੇ ਗਾਣੇ ਲਿਖੇ, ਬਹੁਤ ਚੰਗੇ ਗਾਣੇ ਵੀ ਲਿਖੇ, ਪਰ ਮੈਨੂੰ ਇੱਦਾਂ ਲੱਗਦਾ ਵੀ ਉਹ ਚੀਜ਼ ਅੱਗੇ ਨਹੀਂ ਆਉਣ ਦਿੰਦੇ। ਹਰੇਕ ਗਾਇਕ ਸੋਚੀ ਬੈਠਾ ਹੁੰਦਾ ਵੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਆਉਣਾ ਤਾਂ ਮੈਂ ਆਹ ਗੀਤ ਕੱਢ ਦੇਣਾ, ਉਹ ਤੋਂ ਬਾਅਦ ਵਿਆਹ ਦਾ ਸੀਜ਼ਨ ਆਉਣਾ ਤਾਂ 4 ਗੀਤ ਉਹ ਕੱਢਦੇ ਨੇ, ਮੈਨੂੰ ਨਹੀਂ ਲੱਗਦਾ ਵੀ ਉਹ ਆਹ ਸੋਚ ਕੇ ਕੱਢਦੇ ਨੇ ਵੀ ਸੇਧ ਦੇਣੀ ਆ, ਉਹ ਆਪਦੀ ਇੱਕ ਇਮੇਜ ਨੂੰ ਬਚਾਉਂਦੇ ਨੇ ਵੀ ਸਾਡੀ ਇਮੇਜ ਉੱਥੇ ਤੱਕ ਪੈਸਾ ਕਮਾਉਣ ਦੇ ਲਈ, ਪੈਸਾ ਬਿਲਕੁਲ ਬਿਲਕੁਲ ਵੀ ਜਦੋਂ ਆਪਾਂ ਵੀ ਸਾਡੇ ਕੱਲ੍ਹ ਨੂੰ ਕਰੀਅਰ ਦੀ ਜਦੋਂ ਉਹਨਾਂ ਦੇ ਕਰੀਅਰ ਦਾ ਪੂਰਾ ਤਾਮਝਾਮ ਦੇਖਣਾ ਹੈ ਵੀ ਤਾਂ ਵਿੱਚ 4 ਗੀਤ ਕਿਸਾਨੀ 'ਤੇ ਹੋਣ, 4 ਗੀਤ ਖੁਦਕੁਸ਼ੀ 'ਤੇ ਹੋਣ, 2 ਗੀਤ ਗੁਰੂ 'ਤੇ ਹੋਣ, ਪਰ ਉਹ ਇੱਕ ਤਰ੍ਹਾਂ ਦਾ ਉਹ ਇੱਦਾਂ ਦੀ ਗੱਲ ਨਹੀਂ ਹੈਗੀ। ਕਈ ਸਿੰਗਰ ਨੇ ਜਿਹੜੇ ਲਗਾਤਾਰ ਧਰਮ 'ਤੇ ਹੀ ਚੱਲਦੇ ਨੇ, ਉਹਨਾਂ ਦੇ ਗੀਤ ਨਹੀਂ ਸੁਣਦਾ ਕੋਈ, ਕਈ ਗੀਤ ਨੇ ਲਗਾਤਾਰ। ਜਦੋਂ ਹਥਿਆਰਾਂ ਦੀ ਗੱਲ ਆਉਂਦੀ ਹੈ, ਜਦੋਂ ਗਾਣਿਆਂ ਦੇ ਵਿੱਚ ਨੰਗੇਜ਼ਪਣੇ ਦੀ ਗੱਲ ਆਉਂਦੀ ਹੈ, ਜਦੋਂ ਗਾਣਿਆਂ ਦੇ ਵਿੱਚ ਨਸ਼ੇ ਦੀ ਗੱਲ ਆਉਂਦੀ ਹੈ, ਤਾਂ ਫਿਰ ਪੰਜਾਬੀ ਨੌਜਵਾਨ ਚਾਹੇ ਗੱਡੀਆਂ ਦੇ ਵਿੱਚ ਵਜਾਉਂਦੇ ਹੋਣ, ਤਾਂ ਉਸ ਗਾਣੇ ਨੂੰ ਪ੍ਰਮੋਸ਼ਨ ਕਿੱਥੋਂ ਮਿਲ ਜਾਂਦਾ ਹੈ? ਉਹ ਗਾਣਾ ਫਿਰ ਚੱਲਦਾ ਕਿਉਂ ਹੈ ਜੇਕਰ ਹਰ ਇੱਕ ਯੂਥ ਕਹਿੰਦਾ ਮੈਂ ਨਹੀਂ ਸੁਣਦਾ, ਫਿਰ ਗਾਣਾ ਚੱਲਦਾ ਕਿਉਂ? ਮਾਨਸਿਕਤਾ ਦਾ ਫਰਕ ਹੈ ਜੀ, ਬਹੁਤ ਜ਼ਿਆਦਾ ਵੱਡੀ ਪੱਧਰ 'ਤੇ ਮਾਨਸਿਕਤਾ ਦਾ ਫਰਕ ਆ। ਇਹ ਸਾਡੀਆਂ ਕਮੀਆਂ ਨੇ ਪੰਜਾਬੀਆਂ ਦੇ, ਸਾਡੀ ਪਰਵਰਿਸ਼ 'ਚ ਕਮੀਆਂ ਨੇ, ਮੈਨੂੰ ਇਹ ਤਾਂ ਇੱਦਾਂ ਹੀ ਲੱਗਦਾ ਜੇ ਸਾਡੇ ਪਰ 1 ਸਾਲ ਦਾ ਸਿੰਗਰ ਤਾਂ ਕੋਈ ਹੈ ਹੀ ਨਹੀਂ, ਮੈਨੂੰ ਲੱਗਦਾ ਸਿੰਗਰ ਦਾ ਕੋਈ ਆਪਦਾ ਵਜੂਦ ਨਹੀਂ ਹੁੰਦਾ, ਉਹਨਾਂ ਦਾ ਜੇ ਸਾਡੇ ਪ੍ਰਭਾਵ ਪੈ ਰਿਹਾ ਤਾਂ ਅਸੀਂ ਕਿਤੇ ਨਾ ਕਿਤੇ ਵੀਕ ਆ, ਉਹਨਾਂ ਦਾ ਉਹ ਸਾਨੂੰ ਇਨਫਲੂਐਂਸ ਕਰ ਰਹੇ ਨੇ, ਐਂ ਤਾਂ ਸਾਹਿਤ ਵੀ ਕਰਦਾ ਹੈ, ਸਾਡੇ ਗੁਰੂ ਸਾਹਿਬਾਂ ਦੀ ਕੁਰਬਾਨੀਆਂ ਨੇ, ਸਾਡੇ ਗੁਰੂ ਸਾਹਿਬ ਤਾਂ ਬਹੁਤ ਕੁਛ ਦਿੱਤਾ ਹੋਇਆ ਹੈ, ਸਾਨੂੰ ਉਹ ਨਹੀਂ ਅੱਜ ਤੱਕ ਟੁੰਬਿਆ, ਫਿਰ
ਸਾਡੇ ਗੁਆਂਢ 'ਚ ਸਾਡੇ ਗੁਆਂਢੀ ਨਸ਼ੇੜੀ ਨੇ, ਆਪਾਂ ਕਿਵੇਂ ਕਹਿ ਲਈਏ ਵੀ ਆਪਣਾ ਇਹ ਤਾਂ ਜੇ ਕੋਈ ਪ੍ਰਭਾਵ ਮੰਨਦਾ ਤਾਂ ਸਭ ਤੋਂ ਪਹਿਲੇ ਪੱਧਰ 'ਤੇ ਉਹਦੀ ਵੀਕਨੈਸ ਆ, ਨਾ ਕਿ ਸਮਾਜ ਦੀ ਵੀਕਨੈਸ ਆ। ਸਮਾਜ ਤਾਂ ਚੰਗੇ ਮਾੜੇ ਨਾਲ ਚੱਲਦਾ ਹੀ ਰਹਿਣਾ, ਗੁਰੂ ਨਾਨਕ ਦੇਵ ਜੀ ਦੇ ਟਾਈਮ ਤੋਂ ਚੰਗਾ ਮਾੜਾ ਤਾਂ ਚੱਲਦਾ ਹੀ ਆਇਆ ਜੀ, ਇਹ ਤਾਂ ਆਪਣੇ 'ਤੇ ਮੈਨੂੰ ਲੱਗਦਾ। ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਸੋ ਨੌਜਵਾਨਾਂ ਦੇ ਨਾਲ ਗੱਲਬਾਤ ਕੀਤੀ, ਇਹਨਾਂ ਦਾ ਕਿਤੇ ਨਾ ਕਿਤੇ ਕਹਿਣਾ ਕਿ ਜੇਕਰ ਪੰਜਾਬੀ ਗਾਇਕਾਂ ਦਾ ਪ੍ਰਭਾਵ ਨੌਜਵਾਨਾਂ ਦੇ ਉੱਤੇ ਪੈਂਦਾ ਤਾਂ ਕਿਤੇ ਨਾ ਕਿਤੇ ਆਪਣੀ ਹੀ ਜਿਹੜੀ ਹੈ ਉਹਨਾਂ ਵਿੱਚ ਕਮੀ ਹੈ, ਜਾਂ ਫਿਰ ਕਿਤੇ ਨਾ ਕਿਤੇ ਸਾਹਿਤ ਪੜ੍ਹਨ ਦੇ ਵਿੱਚ ਕਮੀ ਹੈ। ਹਾਲਾਂਕਿ ਵੱਖ ਵੱਖ ਨੌਜਵਾਨਾਂ ਦੇ ਪ੍ਰਤੀਕਰਮ ਵੀ ਸਾਹਮਣੇ ਆਏ ਨੇ। ਸੋ ਇੱਥੇ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ, ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ ਪੰਜਾਬ ਬੋਲਦਾ ਦੇ ਵਿੱਚ, ਅਤੇ ਲਗਾਤਾਰ ਨੌਜਵਾਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਜੋ ਪੰਜਾਬੀ ਗਾਇਕੀ ਦੇ ਵਿੱਚ ਪੇਸ਼ਕਾਰੀ ਕੀਤੀ ਜਾਂਦੀ ਹੈ, ਜਿਸ ਤਰ੍ਹਾਂ ਦਾ ਪੰਜਾਬੀ ਗਾਇਕਾਂ ਦਾ ਦੀ ਦਿੱਖ ਹੁੰਦੀ ਹੈ, ਜਾਂ ਪੰਜਾਬੀ ਗਾਇਕਾਂ ਦੇ ਵਿੱਚ ਉਹ ਆਪਣੇ ਗੀਤਾਂ ਦੇ ਵਿੱਚ ਜਿਸ ਤਰ੍ਹਾਂ ਦੀ ਪ੍ਰਮੋਸ਼ਨ, ਚਾਹੇ ਉਹ ਹਥਿਆਰਾਂ ਨੂੰ ਲੈ ਕੇ ਕੀਤੀ ਜਾ ਰਹੀ ਹੋਵੇ, ਚਾਹੇ ਨਸ਼ਿਆਂ ਨੂੰ ਲੈ ਕੇ ਕੀਤੀ ਜਾ ਰਹੀ ਹੋਵੇ, ਜਾਂ ਫਿਰ ਕੋਈ ਸੱਭਿਆਚਾਰ ਦੀ ਗੱਲ ਕੀਤੀ ਜਾਂਦੀ ਹੋਵੇ, ਚਾਹੇ ਕਿਸਾਨਾਂ ਦੀ ਗੱਲ ਕੀਤੀ ਜਾਂਦੀ ਹੋਵੇ, ਚਾਹੇ ਖੁਦਕੁਸ਼ੀਆਂ ਦੀ ਗੱਲ ਕੀਤੀ ਜਾਂਦੀ ਹੋਵੇ, ਉਸ ਗੱਲਬਾਤ ਨੂੰ, ਉਸ ਪੇਸ਼ਕਾਰੀ ਨੂੰ ਪੰਜਾਬ ਦੇ ਨੌਜਵਾਨਾਂ ਤੱਕ ਕਿਸ ਤਰ੍ਹਾਂ ਪੇਸ਼ ਕੀਤਾ ਜਾਂਦਾ, ਪੰਜਾਬ ਦੇ ਨੌਜਵਾਨ ਉਸ ਤੋਂ ਕੀ ਸਿੱਖਦੇ ਨੇ, ਜਾਂ ਫਿਰ ਇਹ ਕਹਿ ਲਈਏ ਕਿ ਪੰਜਾਬੀ ਗਾਇਕ ਪੰਜਾਬ ਦੇ ਨੌਜਵਾਨਾਂ ਨੂੰ ਕੀ ਵੰਡ ਰਹੇ ਨੇ। ਨੌਜਵਾਨ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ ਤੁਹਾਡਾ? ਮੇਰਾ ਨਾਮ ਸੁਖਜੀਤ ਸ਼ਰਮਾ ਜੀ। ਸੁਰਜੀਤ, ਗਾਣੇ ਸੁਣਦੇ ਹੋ ਪਹਿਲਾਂ ਤਾਂ? ਹਾਂਜੀ ਹਾਂਜੀ, ਸੁਣਦੇ ਹਾਂ ਜੀ। ਸਾਰੇ ਤਾਂ ਹਰ ਇੱਕ ਤਰ੍ਹਾਂ ਦੇ? ਨਹੀਂ, ਸਰਤਾਜ ਨੂੰ ਜ਼ਿਆਦਾ ਸੁਣਦੇ ਹਾਂ ਅਤੇ ਬਾਕੀ ਸੁਣ ਲਈਦੇ ਨੇ। ਸੁਣ ਲਈਦੇ? ਹਾਂਜੀ। ਅੱਛਾ, ਤੁਹਾਨੂੰ ਲੱਗਦਾ ਕਿ ਪੰਜਾਬੀ ਗਾਇਕ ਨੇ ਜਿਹੜੇ ਉਹ ਸੱਭਿਆਚਾਰ ਦੀ ਗੱਲ ਕਰਦੇ ਨੇ? ਨਹੀਂ, ਸੱਭਿਆਚਾਰ ਦੀ ਕੁਛ ਕੁ ਹੈਗੇ ਨੇ ਜਿਹੜੇ ਕਰਦੇ ਨੇ ਪਰ ਉਹ ਚੱਲ ਨਹੀਂ ਰਹੇ। ਜੋ ਕਹਿ ਰਹੇ ਵੀ ਸੱਭਿਆਚਾਰ ਦੀ ਗੱਲ ਕਰਦਾ ਉਹ ਚੱਲ ਨਹੀਂ ਰਹੇ, ਸੱਭਿਆਚਾਰ ਦੀ ਕਾਰਨ ਕੀ ਮੰਨਦੇ? ਕਾਰਨ ਪਤਾ ਨਹੀਂ, ਅੱਜ ਦਾ ਯੂਥ ਕੀ ਚਾਹੁੰਦਾ, ਅੱਜ ਕੱਲ੍ਹ ਅਸੀਂ ਚੱਕ ਲਓ ਧਰ ਲਓ ਜ਼ਿਆਦਾ। ਤੁਸੀਂ ਵੀ ਯੂਥ ਹੈਗੇ? ਹਾਂ, ਪਰ ਮੈਨੂੰ ਸਾਹਿਤਕ ਥੋੜ੍ਹਾ ਜਿਹਾ ਸਾਹਿਤ ਨਾਲ ਜੁੜੇ ਪਏ ਹਾਂ, ਹੈ ਨਾ, ਤਾਂ ਥੀਏਟਰ ਆਰਟਿਸਟਾਂ 'ਚ ਜ਼ਿਆਦਾਤਰ ਮੀਨਿੰਗਫੁੱਲ ਗਾਣੇ ਮੈਨੂੰ ਅੱਛੇ ਲੱਗਦੇ ਨੇ, ਉਹ ਨਹੀਂ ਚੱਕ ਲਓ ਧਰ ਲਓ ਉਹ ਚੀਜ਼। ਅੱਛਾ, ਪਰ ਜੇਕਰ ਆਪਾਂ ਗੱਲ ਕਰੀਏ, ਤੁਸੀਂ ਕਿਹਾ ਕਿ ਸਾਹਿਤ ਨੂੰ ਸੁਣਨਾ ਪਸੰਦ ਨਹੀਂ ਕਰ ਰਿਹਾ, ਘੱਟ ਸੁਣ ਰਹੇ ਨੇ, ਹੈ ਨਾ, ਇਹ ਗੱਲ ਕਹਿ ਰਹੇ ਤੁਸੀਂ, ਤਾਂ ਫਿਰ ਦੂਜੀ ਗੱਲ ਇਹ ਆ ਕਿ ਜਦੋਂ ਉਸ ਪੰਜਾਬੀ ਗਾਇਕ ਨਸ਼ਿਆਂ ਦੀ ਗੱਲ ਕਰਦੇ ਨੇ, ਹਥਿਆਰਾਂ ਦੀ ਗੱਲ ਕਰਦੇ ਨੇ, ਵੱਡੇ ਵੱਡੇ ਤਰੀਕੇ ਦੇ ਨਾਲ ਦਾਅਵੇਦਾਰੀਆਂ ਪੇਸ਼ ਕੀਤੀਆਂ ਜਾਂਦੀਆਂ ਨੇ, ਚਾਹੇ ਉਹ ਜੱਟਾਂ ਨੂੰ ਲੈ ਕੇ ਹੋਣ, ਕਿਸਾਨਾਂ ਨੂੰ ਲੈ ਕੇ ਹੋਣ, ਕਿ ਕਿਸਾਨੀ ਫੈਮਿਲੀ ਦੇ ਨਾਲ ਸੰਬੰਧਿਤ ਹੈ, ਤਾਂ ਉਸ ਪੇਸ਼ਕਾਰੀ ਨੂੰ ਪੰਜਾਬ ਦਾ ਯੂਥ ਕਿਉਂ ਪਸੰਦ ਕਰਦਾ? ਨਹੀਂ, ਦੇਖੋ, ਜਿਹੜੀ ਜਿਹੀ ਚੀਜ਼ 'ਚ ਦਮ ਹੈ, ਵੀ ਜਿਹੜੀ ਚੀਜ਼ ਵਾਕਈ ਜੀ ਸਾਡੇ ਮੁੱਦੇ ਦੀ ਗੱਲ ਕਰ ਰਹੀ ਹੈ, ਪਰ ਉਹ ਵੀ ਤੁਸੀਂ ਦੇਖ ਲਿਓ, ਉਹਨਾਂ ਦੇ 2-3 ਮਿਲੀਅਨ ਤੋਂ ਉੱਪਰ ਨਹੀਂ ਜਾਂਦੇ, 2-3 ਮਿਲੀਅਨ ਹੀ ਉਹਦੇ ਵਿਊ ਹੁੰਦੇ ਨੇ, ਉੱਥੇ ਖੜ੍ਹ ਜਾਂਦੇ ਨੇ। ਨਹੀਂ, ਕਰਨ ਨੂੰ ਕੀ ਆ, ਬਹੁਤ ਅੱਛੇ ਅੱਛੇ ਮੈਂ ਇੰਟਰਵਿਊ ਸੁਣੀ ਕਈ ਕਲਾਕਾਰਾਂ ਦੀ, ਮੈਨੂੰ ਨਾਮ ਨਹੀਂ ਚੇਤੇ, ਪਰ ਉਹ ਕਹਿੰਦੇ ਨੇ ਵੀ ਸੁਣਦੇ ਨਹੀਂ, ਇਹ ਚੀਜ਼ ਸੁਣਦੇ ਨਹੀਂ, ਚਲੋ ਮਾਵਾਂ ਭੈਣ ਵਾਲਾ ਕੋਈ ਗੀਤ ਕਰ ਰਿਹਾ ਉਹ ਚੀਜ਼ ਨਹੀਂ ਸੁਣੀ ਜਾਂਦੀ, ਹੈ ਨਾ। ਅਤੇ ਹੁਣ ਮੈਂ ਸਰਤਾਜ ਬਹੁਤ ਅੱਛਾ, ਬਹੁਤ ਵਧੀਆ ਲਿਖਦਾ ਅਤੇ ਬਹੁਤ ਸੋਹਣਾ ਗਾਉਂਦਾ, ਉਹਦੇ ਗਾਣੇ ਮੈਂ ਦੇਖਦਾ 5 ਮਿਲੀਅਨ 'ਤੇ ਜਾ ਕੇ ਰੁਕ ਜਾਂਦੇ ਨੇ, ਅਤੇ ਜਿਹੜੇ ਸਾਡੇ ਹੋਰ ਚੱਕ ਲਓ ਧਰ ਲਓ ਨੇ ਉਹ 50-100 ਮਿਲੀਅਨ 'ਤੇ ਜਾਂਦੇ ਨੇ ਜੀ, ਤਾਂ ਇਹ ਅਸੀਂ ਉਹ ਚੱਕਦੇ ਹਾਂ, ਅਸੀਂ ਉਹ ਚੱਕਣ ਵਾਲੇ ਹਾਂ ਇਹਨਾਂ ਨੂੰ, ਅਤੇ ਅਸੀਂ ਉਹ ਸਹਿਨ ਕਰਾਂਗੇ ਅੱਗੇ ਜਾ ਕੇ। ਅੱਛਾ, ਜਿਵੇਂ ਪੰਜਾਬੀ ਗਾਇਕਾਂ ਦੀ ਵੀਡੀਓ ਦੀ ਗੱਲ ਕੀਤੀ ਜਾਵੇ, ਤਾਂ ਉਹਨਾਂ ਦੇ ਵਿੱਚ ਜਿਸ ਤਰ੍ਹਾਂ ਦੀ ਪੇਸ਼ਕਾਰੀ ਕੀਤੀ ਜਾਂਦੀ ਹੈ, ਜਾਂ ਫਿਰ ਜਿਸ ਤਰ੍ਹਾਂ ਦੀ ਦਿੱਖ ਹੁੰਦੀ ਹੈ ਗਾਇਕ ਦੀ, ਉਸ ਤੋਂ ਤੁਹਾਨੂੰ ਲੱਗਦਾ ਕਿ ਨੌਜਵਾਨ ਪ੍ਰਭਾਵਿਤ ਹੁੰਦੇ ਨੇ, ਜਾਂ ਤੁਹਾਡੇ ਉੱਤੇ ਕੋਈ ਅਸਰ ਪੈਂਦਾ? ਬਿਲਕੁਲ ਹੁੰਦਾ ਜੀ, ਬਿਲਕੁਲ ਹੁੰਦੇ ਨੇ, ਕਿਉਂਕਿ ਕਾਰਨ ਕੀ ਮੰਨਦੇ? ਕਾਰਨ ਇੱਕ ਚੀਜ਼, ਜਦੋਂ ਸੈਂਟਰ ਆਫ ਅਟਰੈਕਸ਼ਨ ਬਣ ਜਾਂਦੀ ਹੈ ਨਾ ਸਾਡੀ, ਹੁਣ ਅਸੀਂ ਉਹਨੂੰ ਸੁਣਨਾ, ਉਹਨੂੰ ਦੇਖਣਾ, ਹੁਣ ਫੈਸ਼ਨ ਕਿੱਥੋਂ ਆ ਰਹੇ ਨੇ, ਇਹ ਉਹੀ ਲਾਗੂ ਕਰ ਰਹੇ ਨੇ ਨਾ, ਉਹਨਾਂ ਨੂੰ ਜਿਹੜੇ ਬ੍ਰਾਂਡ ਆ ਉਹਨਾਂ ਨੂੰ ਫ੍ਰੀ 'ਚ ਦਿੰਦਾ, ਉਹ ਪਾਉਂਦੇ ਨੇ ਐਡ ਕਰਦੇ ਨੇ, ਤਾਂ ਸਾਡੇ ਵਰਗਾ ਵੀ ਆਹ ਯਾਰ ਆਹ ਜੱਚ ਰਿਹਾ, ਤਾਂ ਅਸੀਂ ਉਹ ਪਾਉਂਦੇ ਹਾਂ, ਅਤੇ ਬਹੁਤ ਜ਼ਿਆਦਾ ਅਸਰ ਕਰ। ਅੱਛਾ, ਜਦੋਂ ਕੋਈ ਆਪਸ ਦੇ ਵਿੱਚ ਇਹਨਾਂ ਗਾਇਕਾਂ ਦਾ ਆਪਸ ਦੇ ਵਿੱਚ ਵਿਵਾਦ ਹੋ ਜਾਂਦਾ ਹੈ, ਤਾਂ ਉਦੋਂ ਜਿਹੜਾ ਉਹਨਾਂ ਦੇ ਸਾਥੀ ਹੁੰਦੇ ਨੇ, ਜਾਂ ਫਿਰ ਕਹਿ ਲਓ ਉਹਨਾਂ ਦੇ ਸਮਰਥਕ ਹੁੰਦੇ ਨੇ, ਉਹ ਆਪਸ ਦੇ ਵਿੱਚ ਉਹਨਾਂ ਦੇ ਵੀ ਗੁੱਟ ਬਣ ਜਾਂਦੇ ਨੇ। ਇੰਨੀ ਵੱਡੀ ਗਿਣਤੀ ਦੇ ਵਿੱਚ ਇਹਨਾਂ ਹਥਿਆਰਾਂ ਨੂੰ ਪ੍ਰਮੋਟ ਕਰਨ ਵਾਲੇ, ਨਸ਼ਿਆਂ ਨੂੰ ਪ੍ਰਮੋਟ ਕਰਨ ਵਾਲੇ ਗਾਇਕਾਂ ਦੇ ਮਗਰ ਯੂਥ ਇਹਨਾਂ ਜੁੜਦਾ ਕਿਉਂ? ਦੇਖੋ, ਇਹ ਬਹੁਤ ਗਲਤ ਗੱਲ ਆ ਸਾਡੇ ਵੀ, ਅਸੀਂ ਜੁੜ ਜਾਂਦੇ ਹਾਂ, ਹੁਣ ਪਿੱਛੇ ਜੇ ਇੱਕ ਐਲੀ ਮਾਂਗੜ ਦਾ ਅਤੇ ਰੰਧਾਵੇ ਹੁਣਾਂ ਦਾ ਹੋਇਆ, ਸਾਡੀ ਯੂਥ ਪਾਗਲ ਹੋ ਗਈ, ਅਸੀਂ ਸਮਾਂ ਕੱਢ ਕੱਢ ਕੇ ਉੱਧਰੋਂ ਲਾਈਵ ਹੋ ਰਿਹਾ, ਉੱਧਰੋਂ ਲਾਈਵ ਹੋ ਰਿਹਾ, ਅਸੀਂ ਦੇਖ ਰਹੇ ਹਾਂ, ਆਨੰਦ ਲੈ ਰਹੇ ਹਾਂ, ਯੂਥ ਵੀ ਦੇਖ ਰਿਹਾ, ਸਮਾਂ ਖਰਾਬ ਕਰ ਰਹੇ ਹਾਂ ਅਸੀਂ, ਹੈ ਨਾ, ਉਹ ਚੱਲੀ ਜਾ ਰਹੇ ਨੇ, ਅਤੇ ਬਹੁਤ ਗਲਤ ਗੱਲ ਆ ਸਾਡੇ। ਇਹ ਕੀ ਹੈ ਸਵਾਲ, ਇਹ ਹੈ ਕਿ ਉਸ ਘਟਨਾਕ੍ਰਮ ਦੇ ਵਿੱਚੋਂ ਪੰਜਾਬ ਦੇ ਯੂਥ ਨੇ ਕੀ ਖੱਟਿਆ, ਕਿਉਂਕਿ ਆਪਣਾ ਸਮਾਂ ਬਰਬਾਦ ਕੀਤਾ ਹੈ ਕਿਤੇ ਨਾ ਕਿਤੇ ਇਹਨਾਂ ਗਾਇਕਾਂ ਦੀ? ਜਦੋਂ ਤੁਹਾਨੂੰ ਵੀ ਲੱਗਦਾ ਕੋਈ ਜ਼ਿੰਮੇਵਾਰੀ ਹੁੰਦੀ ਹੈ ਕਿ ਆਪਣੇ ਜਿਹੜੇ ਨੌਜਵਾਨ ਹੁੰਦੇ ਨੇ ਉਹਨਾਂ ਨੂੰ ਸਹੀ ਰਾਹ ਦੇ ਉੱਤੇ ਲੈ ਕੇ ਜਾਣ? ਬਿਲਕੁਲ, ਦੇਖੋ ਜੀ, ਚੱਕਣ ਵਾਲੇ ਦਰਸ਼ਕ ਨੇ, ਆਡੀਅੰਸ ਚੱਕਣ ਵਾਲੀ ਹੈ ਸਾਨੂੰ, ਤਾਂ ਸਾਨੂੰ ਜਦੋਂ ਇੱਥੋਂ ਪਿਆਰ ਮਿਲਦਾ, ਕਿਉਂਕਿ ਅਸੀਂ ਕੁਛ ਨਹੀਂ ਹੁੰਦੇ, ਕੁਝ ਕੁ ਸਾਡੇ ਇੰਡਸਟਰੀ 'ਚ ਕਲਾਕਾਰ ਇਹੋ ਜਿਹੇ ਨੇ ਜਿਹੜੇ ਕੁਛ ਵੀ ਨਹੀਂ ਸੀ ਕਿ ਅੱਜ ਬਹੁਤ ਬੁਲੰਦੀਆਂ ਨੂੰ ਛੂਹ ਰਹੇ ਨੇ, ਤਾਂ ਅਸੀਂ ਉਹ ਚੱਕਣ ਵਾਲੇ ਹਾਂ, ਹੈ ਨਾ, ਤਾਂ ਉਹਨਾਂ ਦਾ
ਉਹ ਵੀ ਇਸ ਲਈ ਮੈਂ ਸਾਰੇ ਗਾਇਕ ਵੀਰਾਂ ਨੂੰ ਬੇਨਤੀ ਕਰੂੰਗਾ ਵੀ ਚੰਗਾ ਗਾਓ, ਸਾਹਿਤਕ ਗਾਓ, ਜੋ ਸਾਡੇ ਵਰਗੀ ਨੌਜਵਾਨ ਪੀੜ੍ਹੀ ਇੱਕ ਅੱਛੀ ਚੰਗੀ ਸਿਹਤ ਵੱਲ ਚੱਲੇ। ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਦੇ ਲਈ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਹੈ? ਗੁਰਪ੍ਰੀਤ ਸਿੰਘ ਜੀ। ਅੱਛਾ ਗੁਰਪ੍ਰੀਤ, ਤੁਹਾਨੂੰ ਲੱਗਦਾ ਕਿ ਪੰਜਾਬੀ ਗਾਇਕ ਪੰਜਾਬ ਦੇ ਨੌਜਵਾਨਾਂ ਨੂੰ ਕੋਈ ਚੰਗਾ ਦੇ ਰਹੇ ਨੇ ਜਾਂ ਫਿਰ ਮਾੜਾ ਦੇ ਰਹੇ ਨੇ? ਜੇ ਮਾੜਾ ਦੇ ਰਹੇ ਨੇ ਤਾਂ ਕਿਉਂ? ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਸਾਰਿਆਂ ਸਤਿ ਸ਼੍ਰੀ ਅਕਾਲ ਜੀ। ਦੇਖੋ, ਕੋਈ ਵੀ ਚੀਜ਼ ਜਦੋਂ ਆਪਾਂ ਗੱਲ ਕਰੀਏ ਜਾਂ ਹਥਿਆਰਾਂ ਦੀ ਜਾਂ ਨਸ਼ੇ ਦੀ, ਕੋਈ ਵੀ ਇੱਕ ਪਹਿਲੂ ਨਹੀਂ ਹੁੰਦਾ ਕਿ ਮੰਨ ਲਓ ਜੀ ਅੱਜ ਪੰਜਾਬ ਦੇ ਵਿੱਚ ਨਸ਼ਾ ਜਾਂ ਹਥਿਆਰ ਆ ਤਾਂ ਉਹ ਗਾਇਕਾਂ ਦੀ ਦੇਣ ਆ। ਦੇਖੋ, ਗਾਇਕਾਂ ਦੀ ਦੇਣ ਨਹੀਂ ਪਰ ਇੱਕ ਜ਼ਿੰਮੇਵਾਰੀ ਬਣਦੀ ਹੈ। ਮੈਂ ਤੁਹਾਨੂੰ ਦੱਸਦਾ ਜੀ, ਕਲੀਅਰ ਕਰਦਾ ਮੈਂ ਆਪਣੀ ਗੱਲ। ਦੇਖੋ, ਅੱਜ ਪੰਜਾਬ ਦੇ ਵਿੱਚ ਜਿਹੜਾ ਕਮੀ ਹੁੰਦੀ ਹੈ ਗਾਉਣ ਵਾਲੇ ਦੀ, ਨਹੀਂ ਲਿਖਣ ਵਾਲੇ ਦੀ। ਅੱਜ ਕੋਈ ਬੰਦਾ ਲਿਖਦਾ ਹੈ ਕਿਸੇ ਚੀਜ਼ ਨੂੰ ਓਬਜ਼ਰਵ ਕਰਕੇ ਲਿਖਦਾ, ਅੱਜ ਉੱਥੇ ਰਾਈਟਰ ਬੈਠ ਕੇ ਕੁਛ ਲਿਖਦਾ, ਜਾਂ ਮੰਨ ਲਓ ਯੂਨੀਵਰਸਿਟੀ 'ਚ ਬੈਠ ਕੇ ਲਿਖਦਾ, ਉਹਨੇ ਯੂਨੀਵਰਸਿਟੀ 'ਚ ਬੈਠ ਕੇ ਦੇਖਿਆ ਕਿ ਇੱਥੇ ਸਟੂਡੈਂਟ ਸੈਂਟਰ ਦੇ ਵਧੀਆ ਬੱਚੇ ਆਉਂਦੇ ਨੇ, ਚਾਹ ਪੀਂਦੇ ਨੇ, ਬੈਠਦੇ ਨੇ, ਸਮਾਂ ਸਪੈਂਡ ਕਰਦੇ ਨੇ, ਉਹਨੇ ਇੱਥੇ ਯੂਨੀਵਰਸਿਟੀ ਦੀ ਸਟੂਸੀ ਦੀ ਲਾਈਫ ਲਿਖ ਦੇਣੀ ਉਹਨੇ, ਅਤੇ ਉਦੋਂ ਹੀ ਬੰਦਾ ਪੰਜਾਬ 'ਚ ਜਾਂਦਾ, ਪੰਜਾਬ 'ਚ ਦੇਖਦਾ ਕਿ ਨਸ਼ੇ ਕਰ ਰਹੇ ਨੇ, ਇੱਦਾਂ ਕਰ ਰਹੇ ਨੇ, ਹੈ ਨਾ, ਜੇ ਵੋ, ਪਰ ਉਹ ਲਿਖਦਾ। ਪਰ ਲਿਖਣ ਦਾ ਇੱਕ ਢੰਗ ਹੈ। ਮੇਰਾ ਸਿਰਫ ਇੰਨਾ ਕੁ ਮੈਸੇਜ ਆ ਸਿੰਗਰਾਂ ਨੂੰ ਕਿ ਤੁਸੀਂ ਅਗਰ ਨਸ਼ੇ ਦੀ ਗੱਲ ਕਰਨੀ ਤਾਂ ਨਸ਼ਾ ਇੱਕ ਮਾੜੀ ਚੀਜ਼ ਆ, ਉਹ ਹਰ ਇੱਕ ਲਈ ਮਾੜੀ ਚੀਜ਼ ਆ, ਤਾਂ ਤੁਸੀਂ ਉਸ ਨੂੰ ਮਾੜੇ ਤਰੀਕੇ ਨਾਲ ਪੇਸ਼ ਕਰੋ ਗੀਤਾਂ 'ਚ। ਹਾਂ, ਤੁਸੀਂ ਉਹਨੂੰ ਇਹ ਨਾ ਕਹੋ ਕਿ ਹਾਂ ਨਸ਼ਾ ਕਰਨਾ ਕੋਈ ਵਧੀਆ ਗੱਲ ਆ, ਤੁਸੀਂ ਉਸ ਨੂੰ ਗਓ ਸ਼ਬਦ ਲੈ ਲਓ, ਤੁਸੀਂ ਨਸ਼ਾ ਲੈਣਾ, ਹਥਿਆਰਾਂ ਦਾ ਵੀ ਯੂਜ਼ ਕਰਨਾ, ਤੁਸੀਂ ਉਸ ਚੀਜ਼ ਨੂੰ ਤੁਸੀਂ ਇੱਕ ਸਹੀ ਜਿੱਥੇ ਉਹ ਫਿੱਟ ਕਰਨਾ ਉਹਨੂੰ, ਜੋ ਉਹਦਾ ਸਹੀ ਵਰਤਣ ਦੀ ਜਿਹੜੀ ਹਥਿਆਰ ਵਰਤਣ ਦਾ ਸਹੀ ਤਰੀਕਾ ਹੁੰਦਾ। ਮੰਨ ਲਓ ਆਪਣੇ ਦੇਸ਼ 'ਤੇ ਜਾਂ ਆਪਣੀ ਕੌਮ 'ਤੇ ਜਦੋਂ ਭੀੜ ਪੈਂਦੀ ਹੈ ਉਦੋਂ ਹਥਿਆਰ ਚੱਕਣੇ ਵੀ ਜ਼ਰੂਰੀ ਹੁੰਦੇ, ਤੁਸੀਂ ਉਸ ਤਰ੍ਹਾਂ ਦੇ ਤਰੀਕੇ 'ਚ ਯੂਜ਼ ਕਰੋ ਉਹਨੂੰ। ਇੱਦਾਂ ਨਹੀਂ ਹੈਗਾ ਕਿ ਕਾਲਜ ਨੂੰ ਚੱਲਿਆ ਬੰਦਾ ਲੜੇ, ਸਕੂਲ 'ਚ ਚੱਲਿਆ ਬੰਦਾ ਲੜੇ, ਪਿੰਡੇ ਘਰੇ ਆਂਢੀਆਂ ਗੁਆਂਢੀਆਂ ਲੜੇ, ਵੀ ਇੱਦਾਂ ਦਾ ਸੀਨ ਨਹੀਂ ਹੁੰਦਾ ਕਿ ਹਰ ਇੱਕ ਚੀਜ਼ ਦਾ ਹਥਿਆਰਾਂ ਦਾ ਵੀ ਇੱਕ ਯੂਜ਼ ਹੁੰਦਾ, ਉਹ ਕਿੱਥੇ ਯੂਜ਼ ਹੋਣੇ ਆ ਉਹਨੂੰ ਉਸ ਤਰੀਕੇ ਨਾਲ ਫਿੱਟ ਕਰੋ ਤੁਸੀਂ ਗਾਣਿਆਂ 'ਚ। ਅਤੇ ਦੂਜਾ ਜਿਹੜਾ ਨਸ਼ਾ ਹੋ ਗਿਆ, ਨਸ਼ਾ ਮਾੜਾ ਹੈ, ਇਹ ਸਿਹਤ ਲਈ ਮਾੜਾ ਹੈ, ਇਹ ਪੰਜਾਬ ਦੇ ਯੂਥ ਲਈ ਮਾੜਾ, ਸਾਰੇ ਇੰਡੀਆ ਸਾਰੇ ਕੰਟਰੀ ਯੂਥ ਲਈ ਮਾੜਾ, ਅਤੇ ਤੁਸੀਂ ਉਸ ਨੂੰ ਮਾੜਾ ਹੀ ਦਿਖਾਓ। ਤੁਸੀਂ ਇਹ ਨਾ ਕਹੋ ਕਿ ਜੀ ਅੱਜ ਜਿਹੜਾ ਬੰਦਾ ਚਿੱਟਾ ਪੀਂਦਾ ਤਾਂ ਉਸ ਬੰਦੇ ਨੂੰ ਚਿੱਟੇ ਪੀਣ ਵਾਲੇ ਨੂੰ ਇਹ, ਉੱਧਰੋਂ ਉਹ ਚਿੱਟਾ ਪੀ ਰਿਹਾ, ਉੱਧਰੋਂ ਉਹਨੂੰ ਗਾਣਾ ਮੋਟੀਵੇਟ ਕਰ ਰਿਹਾ ਵੀ ਵਧੀਆ ਚੀਜ਼ ਹੈ। ਅਗਰ ਜੇ ਤੁਹਾਡਾ ਗਾਣਾ ਹੀ ਬੰਦੇ ਨੂੰ ਨਸ਼ੇ ਕਹਿੰਦੇ ਤਾਂ ਡੀਮੋਟੀਵੇਟ ਕਰੂਗਾ, ਤਾਂ ਉਹਨੂੰ ਲੱਗੂਗਾ ਕਿ ਯਾਰ ਨਸ਼ਾ ਹੀ ਹੈ ਨਾ ਖਰਾਬ ਕਰਦਾ, ਦੇਖੋ ਵੀ ਕਿੰਨੇ ਹੀ ਪਰਿਵਾਰ ਖਰਾਬ ਹੋ ਗਏ, ਕਿੰਨੇ ਹੀ ਬੰਦੇ ਖਰਾਬ ਹੋ ਗਏ। ਅਤੇ ਮੰਨਦੇ ਹੋ ਕਿ ਕਿਤੇ ਨਾ ਕਿਤੇ ਮਾੜਾ ਪ੍ਰਭਾਵ ਜਾਂ ਫਿਰ ਜੋ ਪੰਜਾਬੀ ਗਾਇਕ ਦੇ ਰਹੇ ਨੇ ਉਹ ਉਸੇ ਤਰ੍ਹਾਂ ਹੀ ਨੌਜਵਾਨ ਅਸੈਪਟ ਕਰ ਰਹੇ? ਤੁਹਾਡੇ ਕੰਨਾਂ ਦੇ ਵਿੱਚ ਗੱਲ ਪੈਣੀ ਹੈ, ਇੱਕ ਟਾਈਮ ਦੇ ਵਿੱਚ ਅੱਜ ਮੈਂ ਮਾੜਾ, ਅੱਜ ਮੈਂ ਜਿਹੜਾ ਮਾੜੇ ਬੰਦੇ ਨੂੰ ਕਹਿੰਦੇ ਨਹੀਂ ਹੁੰਦੇ ਕਿਸੇ ਨੂੰ, ਭਿਖਾਰੀ ਨੂੰ ਭਿਖਾਰੀ ਦਾ ਸਹਾਰਾ, ਉਵੇਂ ਹੀ ਹੁੰਦਾ ਕਿ ਮਾੜੇ ਨੂੰ ਮਾੜੇ ਦਾ ਸਹਾਰਾ, ਕਿ ਜਦੋਂ ਕੋਈ ਬੰਦਾ ਮਾੜਾ ਹੁੰਦਾ ਉਸ ਚੀਜ਼ 'ਚ ਫਸਿਆ ਹੁੰਦਾ, ਜਿਹੜਾ ਨਸ਼ੇੜੀ ਹੁੰਦਾ ਨਸ਼ੇ 'ਚ ਫਸਿਆ ਹੁੰਦਾ, ਜੇ ਆਪਾਂ ਉਸਨੂੰ ਕਹੇ ਕਿ ਜੋ ਨਸ਼ੇ ਕਰ ਰਿਹਾ ਕਿ ਉਹ ਵਧੀਆ ਚੀਜ਼ ਕਰ ਰਿਹਾ ਤਾਂ ਉਹ ਬੰਦਾ ਉਸ 'ਚੋਂ ਨਿਕਲ ਨਹੀਂ ਪਾਊਗਾ। ਉਸ ਨੂੰ ਕੱਢਣ ਲਈ ਉਸ ਨੂੰ ਇਹ ਦਿਖਾਉਣਾ ਬਹੁਤ ਜ਼ਰੂਰੀ ਆ, ਚਾਹੇ ਗਾਣਿਆਂ ਰਾਹੀਂ ਚਾਹੇ ਜਿਵੇਂ ਮਰਜ਼ੀ, ਕਿ ਬਈ ਇਹ ਤੂੰ ਗਲਤ ਕਰਦਾ, ਤਾਂ ਇਹ ਬਹੁਤ ਜ਼ਰੂਰੀ ਹੈ ਕਿ ਉਹਨਾਂ ਨੂੰ ਆਪਣੇ ਗਾਣਿਆਂ ਰਾਹੀਂ ਮੈਸੇਜ ਨਸ਼ੇ ਦਾ ਤਾਂ ਗਲਤ ਹੀ ਕਹੋ ਕਿ ਗਲਤ ਹੁੰਦਾ ਨਸ਼ਾ। ਜੀ ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ, ਨਾਮ ਤੁਹਾਡਾ? ਗੁਰਸ਼ਰਨ ਸਿੰਘ ਜੀ। ਤੁਹਾਨੂੰ ਲੱਗਦਾ ਕਿ ਜੋ ਪੰਜਾਬੀ ਗਾਇਕਾਂ ਦੇ ਵੱਲੋਂ ਨੌਜਵਾਨਾਂ ਦੇ ਲਈ ਪੇਸ਼ਕਾਰੀਆਂ ਕੀਤੀਆਂ ਜਾ ਰਹੀਆਂ ਨੇ, ਉਹਨਾਂ ਦੇ ਵਿੱਚ ਕੋਈ ਚੰਗਾ ਸੰਦੇਸ਼ ਦਿੱਤਾ ਜਾ ਰਿਹਾ ਜਾਂ ਫਿਰ ਪੰਜਾਬੀ ਗਾਇਕਾਂ ਤੋਂ ਪੰਜਾਬੀ ਨੌਜਵਾਨ ਕੀ ਸਿੱਖ ਰਹੇ ਨੇ? ਪੰਜਾਬੀ ਗਾਇਕਾਂ ਤੋਂ ਹੁਣ ਮੇਰੇ ਆਪਣੇ ਮਤਲਬ ਪਿੰਡ ਦੀ ਮਤਲਬ ਆਪਣੇ ਏਰੀਏ ਦੀ ਗੱਲ ਕਰਦਾ ਤਾਂ ਉੱਥੇ ਜਿਹੜੇ ਹੁਣ ਇਹ ਗਾਣੇ ਨੇ ਤਾਂ ਮੈਂ ਰੋਜ਼ ਦੇਖਦਾ ਕਿ ਜਿਹੜੇ ਪਿੰਡ ਦੇ ਮੁੰਡੇ ਨੇਗੇ ਉਹਨਾਂ 'ਤੇ ਇਹ ਚੀਜ਼ ਦਾ ਇਫੈਕਟ ਪੈਂਦਾ। ਮੈਂ ਉਹਨਾਂ ਦੀ ਰੋਜ਼ ਸਟੋਰੀਆਂ ਚੈੱਕ ਕਰਦਾ ਵੀ ਅਸਲੇ ਦੀ ਕਦੇ ਉਹ ਹਰ ਕਿਸੇ ਸਟੋਰੀ ਪਾਉਂਦੇ ਆ, ਉਹਦੇ ਵਿੱਚ ਇਹੀ ਦਿਖਾਉਂਦੇ ਆ ਵੀ ਅਸਲਾ ਲੜਾਈ ਜਾਂ ਨਸ਼ਾ, ਹੋਰ ਚੀਜ਼ ਨਹੀਂ ਉਹ ਕੋਈ ਦਿਖਾਉਂਦੇ ਹੈਗੇ। ਉਹਨਾਂ ਨੂੰ ਚਾਹੀਦਾ ਹੈਗਾ ਕਿ ਵੀ ਇਹ ਚੀਜ਼ਾਂ ਨਾ ਕਰਨ ਗਾਇਕ, ਕਿਉਂਕਿ ਹੁਣ ਇਹ ਚੀਜ਼ਾਂ ਦਾ ਇਫੈਕਟ ਜੇ ਆਪਾਂ ਮੰਨਦੇ ਹਾਂ ਤਾਂ ਵੀ 40-50% ਜੇ ਕੁਛ ਪਰਸੈਂਟ ਪੈਂਦਾ ਤਾਂ ਉਹ ਵੀ ਮਾੜਾ ਹੀ ਆਪਣੇ ਯੂਥ ਦੇ ਲਈ। ਅਤੇ ਉਹ ਹਰ ਜਿਹੜੇ ਉਹ ਹੁਣ ਪਿੰਡਾਂ ਵਾਲੇ ਨੇਗੇ ਅਤੇ ਉਹਨਾਂ 'ਤੇ ਜਦੋਂ ਇਫੈਕਟ ਪੈਂਦਾ ਹੈਗਾ ਅਤੇ ਉਹ ਚਾਹੁੰਦੇ ਆ ਵੀ ਅਸੀਂ ਕਿਸੇ ਨਾਲ ਰਿਲੇਟ ਹੋਈਏ, ਕੋਈ ਗਰੁੱਪ ਜਿਵੇਂ ਗੈਂਗਸਟਰ ਹੋ ਗਿਆ ਇਸ ਟਾਈਪ, ਉਹ ਜਿਹੇ ਗਾਣੇ ਸੁਣ ਕੇ ਉਹਨਾਂ ਦੀ ਮੈਂਟੈਲਿਟੀ ਸਾਈਕੀ ਉਵੇਂ ਦੀ ਹੋ ਜਾਂਦੀ ਆ ਕਿ ਉਹਨਾਂ ਵੱਲ ਨੂੰ ਅਟਰੈਕਟ ਹੁੰਦੇ ਆ ਅਤੇ ਉੱਥੇ ਭੱਜਦੇ ਆ, ਉੱਥੇ ਜਾ ਕੇ ਫਿਰ ਉਹ ਚਾਹੁੰਦੇ ਆ ਵੀ ਹੁਣ ਅਸੀਂ ਲੜਾਈਆਂ ਕਰੀ, ਅਸਰ ਪੈਂਦਾ ਹੈਗਾ। ਹਾਂਜੀ ਜੀ, ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਸੋ ਨੌਜਵਾਨਾਂ ਦੇ ਨਾਲ ਗੱਲਬਾਤ ਕੀਤੀ, ਇਹਨਾਂ ਦਾ ਕਹਿਣਾ ਕਿਤੇ ਨਾ ਕਿਤੇ ਜਿਸ ਤਰ੍ਹਾਂ ਦੀਆਂ ਪੇਸ਼ਕਾਰੀਆਂ ਪੰਜਾਬੀ ਗਾਇਕਾਂ ਦੇ ਵੱਲੋਂ ਵੀਡੀਓਜ਼ ਦੇ ਵਿੱਚ ਜਾਂ ਫਿਰ ਆਪਣੇ ਗੀਤਾਂ ਦੇ ਵਿੱਚ ਕੀਤੀਆਂ ਜਾਂਦੀਆਂ ਨੇ, ਉਹਨਾਂ ਦਾ ਪ੍ਰਭਾਵ ਪੰਜਾਬ ਦੇ ਯੂਥ ਦੇ ਉੱਤੇ ਪੈਂਦਾ ਅਤੇ ਉਸੇ ਰਾਹ ਦੇ ਉੱਤੇ ਤੁਰ ਕੇ ਕਿਤੇ ਨਾ ਕਿਤੇ ਜੋ ਕ੍ਰਾਈਮ ਵੱਧ ਰਿਹਾ, ਲੁੱਟ ਖੋਹ ਦੀਆਂ ਘਟਨਾਵਾਂ ਹੋ ਰਹੀਆਂ, ਨਸ਼ੇ ਨੂੰ ਪ੍ਰਮੋਟ ਕੀਤਾ ਜਾ ਰਿਹਾ, ਉਹ ਘਟਨਾਵਾਂ ਦੇ ਵਿੱਚ ਵਾਧਾ ਹੁੰਦਾ। ਅਤੇ ਨਾਲ ਦੀ ਨਾਲ ਕੁਝ ਅਜਿਹੇ ਗਾਇਕ ਵੀ ਨੇ ਜੋ ਵਿਰਸੇ ਦੀ ਗੱਲ ਕਰਦੇ ਨੇ, ਪੰਜਾਬ ਦੀ ਕਿਸਾਨੀ ਦੀ ਗੱਲ ਕਰ ਰਹੇ ਨੇ, ਉਹਨਾਂ ਦੇ ਲਈ ਇੱਕ ਚੰਗਾ ਸੰਦੇਸ਼ ਵੀ ਪੰਜਾਬੀ ਨੌਜਵਾਨਾਂ ਨੇ ਦਿੱਤਾ।
ਅਤੇ ਲਗਾਤਾਰ ਗੱਲਬਾਤ ਕਰ ਰਹੇ ਹਾਂ ਕਿ ਆਖਿਰ ਪੰਜਾਬੀ ਗਾਇਕੀ ਦੇ ਨਾਲ ਪੰਜਾਬ ਦੇ ਯੂਥ ਨੂੰ ਜਾਂ ਫਿਰ ਪੰਜਾਬ ਦੇ ਨੌਜਵਾਨਾਂ ਨੂੰ ਕੀ ਮਿਲ ਰਿਹਾ, ਜਿਸ ਤਰ੍ਹਾਂ ਦੀ ਗੀਤਕਾਰੀ, ਜਿਸ ਤਰ੍ਹਾਂ ਦਾ ਦੀ ਪੇਸ਼ਕਾਰੀ ਪੰਜਾਬੀ ਗਾਣਿਆਂ ਦੇ ਵਿੱਚ ਹੁੰਦੀ ਹੈ, ਉਸ ਤੋਂ ਪੰਜਾਬ ਦੇ ਨੌਜਵਾਨ ਕੀ ਸਿੱਖਦੇ ਨੇ? ਕੁਝ ਲੜਕੀਆਂ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਕੀ ਨਾਮ ਹੈ ਤੁਹਾਡਾ? ਰਮਨਿੰਦਰ। ਅੱਛਾ ਰਮਨਿੰਦਰ, ਸਭ ਤੋਂ ਪਹਿਲਾਂ ਸਵਾਲ ਹੈ ਕਿ ਜਿਹੜੇ ਗਾਣੇ ਸੁਣਦੇ ਆ ਤੁਸੀਂ, ਹਾਂਜੀ, ਪਸੰਦ ਕਰਦੇ ਹੋ ਸੁਣਨਾ? ਹਾਂਜੀ। ਸਿੱਖਦੇ ਹੋ ਕੀ ਸਿੱਖਦੇ ਹੋ ਇਹਨਾਂ ਗੀਤਾਂ ਦੇ ਵਿੱਚੋਂ, ਜਾਂ ਫਿਰ ਜਿਸ ਤਰ੍ਹਾਂ ਦੀ ਗਾਇਕਾਂ ਦੇ ਵੱਲੋਂ ਪੇਸ਼ਕਾਰੀ ਕੀਤੀ ਜਾਂਦੀ ਹੈ, ਚਾਹੇ ਉਹ ਨਸ਼ੇ ਨੂੰ ਲੈ ਕੇ ਹੋਵੇ, ਚਾਹੇ ਸੱਭਿਆਚਾਰ ਦੀ ਗੱਲ ਕੀਤੀ ਹੋਵੇ, ਚਾਹੇ ਕਿਸਾਨਾਂ ਦੀ, ਜਾਂ ਫਿਰ ਯੂਥ ਦੀ ਗੱਲ ਕੀਤੀ ਜਾਵੇ ਹੋਵੇ, ਕਿਉਂਕਿ ਯੂਥ ਵੀ ਕਾਫੀ ਮੁਸ਼ਕਲਾਂ ਦੇ ਵਿੱਚੋਂ ਗੁਜ਼ਰ ਰਹੇ ਆ, ਬੇਰੁਜ਼ਗਾਰੀ ਸਮੱਸਿਆ ਹੈਗੀ ਹੈ, ਇਹਨਾਂ ਗੀਤਾਂ ਦੇ ਵਿੱਚੋਂ ਤੁਹਾਨੂੰ ਮਿਲਦਾ ਕੀ ਹੈ, ਕੀ ਸਿੱਖਦੇ ਹੋ? ਇਹ ਤਾਂ ਇਨਸਾਨ 'ਤੇ ਖੁਦ 'ਤੇ ਡਿਪੈਂਡ ਕਰਦਾ ਕਿ ਉਹ ਉਹਨਾਂ ਗੀਤਾਂ ਤੋਂ ਕੀ ਸਿੱਖਦਾ ਹੈ, ਕਿਉਂਕਿ ਅਗਰ ਯੂਥ ਵਿਗੜਨਾ ਚਾਹੇ ਤਾਂ ਉਹ ਗੀਤਾਂ ਤੋਂ ਵਿਗੜ ਵੀ ਸਕਦਾ ਹੈ, ਪਰ ਅਗਰ ਕੁਝ ਸਿੱਖਣਾ ਚਾਹੇ ਤਾਂ ਉਹ ਉਹਨਾਂ ਗੀਤਾਂ ਤੋਂ ਸਿੱਖ ਵੀ ਸਕਦਾ। ਸੋ ਇਟ ਆਲ ਡਿਪੈਂਡਸ ਔਨ ਇੱਕ ਪਰਸਨ 'ਤੇ ਕਿ ਉਹ ਬੰਦਾ ਉਹਨਾਂ ਗੀਤਾਂ ਤੋਂ ਸਿੱਖਦਾ ਕੀ ਆ। ਕਈ ਗੀਤ ਸਿਖਾਉਣ ਵਾਲੇ ਵੀ ਹੁੰਦੇ ਆ, ਮੋਟੀਵੇਟ ਕਰਨ ਵਾਲੇ ਵੀ ਹੁੰਦੇ ਆ, ਕਈ ਗੀਤ ਜਿਵੇਂ ਨਸ਼ਿਆਂ 'ਤੇ ਹੋ ਗਏ ਜਾਂ ਬੰਦੂਕਾਂ ਵਗੈਰਾ 'ਤੇ ਹੋ ਗਏ, ਉਹ ਬੰਦੇ ਨੂੰ ਥੱਲੇ ਵੀ ਸੁੱਟਦਾ, ਜਾਂ ਇਹ ਸਿਖਾਉਂਦੇ ਆ ਕਿ ਤੁਸੀਂ ਕਿਸੇ ਜਗ੍ਹਾ 'ਤੇ ਬਈ ਬੰਦੂਕ ਵੀ ਕਿਸੇ ਨੂੰ ਮਾਰ ਵੀ ਸਕਦੇ ਹੋ, ਕਿਸੇ ਦਾ ਮਰਡਰ ਵੀ ਕਰ ਸਕਦੇ ਹੋ। ਸੇ ਇਹ ਬੰਦੇ 'ਤੇ ਆਪਣੇ 'ਤੇ ਡਿਪੈਂਡ ਕਰਦਾ ਕਿ ਉਹਨਾਂ ਗੀਤਾਂ ਨੂੰ ਕਿਵੇਂ ਲੈਂਦਾ ਹੈ, ਇੱਕ ਚੰਗੀ ਸਿੱਖਿਆ ਦੀ ਤਰੀਕੇ ਨਾਲ ਲੈਂਦਾ ਹੈ ਜਾਂ ਉਹਨੂੰ ਇੱਕ ਮਾੜਾ ਕਿ ਕਿਸੇ ਨੂੰ ਮਾਰਨਾ ਜਾਂ ਕਿਸੇ ਦਾ ਮਰਡਰ ਕਰਨਾ ਜਾਂ ਗਾਲਾਂ ਕੱਢਣੀਆਂ ਜਾਂ ਕਿਸੇ ਵੀ ਚੀਜ਼ ਨੂੰ, ਉਹ ਇਹ ਸਿਰਫ ਪਰਸਨ 'ਤੇ ਡਿਪੈਂਡ ਕਰਦਾ ਜਾਂ ਯੂਥ 'ਤੇ ਡਿਪੈਂਡ ਕਰਦਾ। ਅੱਛਾ, ਪਰ ਗੱਲ ਜਦੋਂ ਤੁਰਦੀ ਹੈ ਗੀਤਾਂ ਦੀ, ਗੀਤਕਾਰੀ ਦੀ ਗੱਲ ਜਦੋਂ ਤੁਰਦੀ ਹੈ, ਉਸ ਦੇ ਵਿੱਚ ਪੇਸ਼ਕਾਰੀ ਦੀ ਗੱਲ ਹੁੰਦੀ ਹੈ, ਵੀਡੀਓ ਬਣਦੀਆਂ ਨੇ, ਤਾਂ ਉਹਨਾਂ ਦੇ ਵਿੱਚ ਵੱਖ ਵੱਖ ਤਰ੍ਹਾਂ ਦੀਆਂ ਝਲਕੀਆਂ ਦਿਖਦੀਆਂ ਨੇ, ਜੇ ਹਥਿਆਰਾਂ ਦੀ ਗੱਲ ਹੁੰਦੀ ਹੈ, ਨਸ਼ਿਆਂ ਦੀ ਗੱਲ ਹੁੰਦੀ ਹੈ, ਉਹਨਾਂ ਨੂੰ ਸੁਣਨਾ ਨੌਜਵਾਨ ਜ਼ਿਆਦਾ ਪਸੰਦ ਕਿਉਂ ਕਰਦੇ? ਇਸ ਮੈਂ ਨਹੀਂ ਕਹਿ ਰਿਹਾ, ਕਿਉਂਕਿ ਵੱਖ ਵੱਖ ਤਰ੍ਹਾਂ ਦੀਆਂ ਜਿਹੜੀਆਂ ਸੋਸ਼ਲ ਨੈਟਵਰਕਿੰਗ ਸਾਈਟ ਨੇ ਉਹਨਾਂ ਦੇ ਉੱਤੇ ਵਿਊਜ਼ ਇੰਨੇ ਹੋ ਜਾਂਦੇ ਨੇ ਉਹਨਾਂ ਗੀਤਾਂ ਦੇ ਉੱਤੇ, ਕਾਰਨ ਕੀ ਮੰਨਦੇ ਹੋ, ਕਿਉਂ ਜ਼ਿਆਦਾ ਸੁਣਿਆ ਜਾਂਦਾ, ਜਾਂ ਫਿਰ ਗਾਇਕ ਇਹਨਾਂ ਨੂੰ ਪ੍ਰਮੋਟ ਕਿਉਂ ਕਰਦੇ? ਕਿਉਂਕਿ ਅੱਜ ਕੱਲ੍ਹ ਦਾ ਜ਼ਮਾਨਾ ਵੀ ਇਹੋ ਜਿਹਾ, ਅੱਜ ਕੱਲ੍ਹ ਦਾ ਸੱਭਿਆਚਾਰ ਵੀ ਇਹੋ ਜਿਹਾ ਬਣ ਚੁੱਕਿਆ ਹੈ ਕਿ ਉਹ ਚੀਜ਼ਾਂ ਨੂੰ ਲੋਕਾਂ ਜ਼ਿਆਦਾ ਸੁਣਨਾ। ਬਣਿਆ ਕਿਉਂ ਹੈ, ਮਤਲਬ ਸਵਾਲ ਇਹ ਹੈ ਕਿ ਬਣਿਆ ਕਿਉਂ ਹੈ? ਲੋਕਾਂ 'ਚ ਇੱਕ ਫੈਸ਼ਨ ਬਣ ਚੁੱਕਿਆ ਕਿ ਆਪਾਂ ਪੰਜਾਬੀ ਗਾਣੇ ਸੁਣਨੇ ਜਾਂ ਇਹੋ ਜਿਹੇ ਸੁਣਨੇ ਆ, ਪ੍ਰਮੋਟ ਕਰਨੇ ਜਾਂ ਬੰਦੂਕਾਂ ਵਾਲੇ ਸੁਣਨੇ ਜਾਂ ਇਹ ਸਭ ਚੀਜ਼ਾਂ। ਸੋ ਆਪਾਂ ਐਜ਼ ਏ ਫੈਸ਼ਨ ਦੀ ਤਰ੍ਹਾਂ ਹੀ ਕਰ ਸਕਦੇ, ਕਿਉਂਕਿ ਅੱਜ ਦਾ ਜ਼ਮਾਨਾ, ਦੌਰ ਇਹੋ ਜਿਹਾ ਚੱਲ ਰਿਹਾ ਹੈ ਕਿ ਜੇ ਤੁਸੀਂ ਮਤਲਬ ਇੱਕ ਫੈਸ਼ਨ ਆ ਕਿ ਫੈਸ਼ਨ ਦੇ ਤੌਰ 'ਤੇ ਲੋਕ ਸੁਣਦੇ ਆ ਕਿ ਉਹ। ਅੱਛਾ, ਫੈਸ਼ਨ ਦੀ ਗੱਲ ਕੀਤੀ ਹੈ, ਜਿਸ ਤਰ੍ਹਾਂ ਦੀ ਦੇਖ ਪੰਜਾਬੀ ਗਾਇਕਾਂ ਦੀ ਹੁੰਦੀ ਹੈ, ਚਾਹੇ ਉਹ ਪੰਜਾਬੀ ਗਾਇਕ ਮੇਲ ਹੋਣ ਚਾਹੇ ਫੀਮੇਲ ਹੋਣ, ਉਸੇ ਤਰ੍ਹਾਂ ਦੀ ਦੇਖ ਫਿਰ ਪੰਜਾਬ ਦੇ ਜਿਹੜੇ ਮੁੰਡੇ ਕੁੜੀਆਂ ਨੇ ਉਹ ਵੀ ਬਣਾ ਲੈਂਦੇ ਨੇ, ਫਿਰ ਪ੍ਰਭਾਵ ਕਿਉਂ ਪੈਂਦਾ? ਫਿਰ ਫੈਸ਼ਨ ਵੀ ਕਿਤੇ ਨਾ ਕਿਤੇ ਪ੍ਰਮੋਟ ਹੁੰਦਾ, ਵੈਸਟਰਨ ਕਲਚਰ ਵੱਲ ਮੂਵ ਕਰਦੇ ਹਾਂ ਅਸੀਂ, ਤਾਂ ਕਾਰਨ ਕੀ ਮੰਨਦੇ ਹੋ ਕਿ ਇਹ ਪ੍ਰਭਾਵ ਕਿਉਂ ਜਾ ਰਿਹਾ? ਉਹਨਾਂ ਨੂੰ ਲੱਗਦਾ ਕਿ ਆਪਾਂ ਇੱਕ ਦੌਰ ਦੇ ਹਿਸਾਬ ਨਾਲ ਚੱਲੀਏ, ਪਿੱਛੇ ਨਾ ਕਿਤੇ ਕਿਸੇ ਤੋਂ ਪਿੱਛੇ ਨਾ ਰਹਿ ਜਾਈਏ, ਕਿ ਆਪਾਂ ਜੇ ਜ਼ਿੰਦਗੀ 'ਤੇ ਚੱਲ ਰਹੇ ਹਾਂ ਤਾਂ ਉਸ ਦੌਰ ਦੇ ਹਿਸਾਬ ਨਾਲ ਚੱਲੀਏ, ਉਸ ਫੈਸ਼ਨ 'ਤੇ ਨਿਕਲਣ ਦੀ ਕੋਸ਼ਿਸ਼ ਹੈ ਕਿਤੇ ਨਿਕਲਣ ਦੀ ਹਰੇਕ ਤੋਂ, ਕਿਉਂਕਿ ਕੰਪੀਟੀਸ਼ਨ ਬਹੁਤ ਜ਼ਿਆਦਾ ਵੱਧ ਚੁੱਕਿਆ। ਸੋ ਉਹਨਾਂ ਨੂੰ ਲੱਗਦਾ ਕਿ ਆਪਾਂ ਹਰੇਕ ਤੋਂ ਅੱਗੇ ਨਿਕਲਣ ਦੀ ਕੋਸ਼ਿਸ਼ ਕਰੀਏ, ਸੋ ਇਸ ਕਰਕੇ ਉਹ ਹਰੇਕ ਤੋਂ ਅੱਗੇ ਨਿਕਲਣ ਦੀ ਕੋਸ਼ਿਸ਼ ਦੇ ਚੱਕਰ ਦੇ ਵਿੱਚ ਉਹਨਾਂ ਨੂੰ ਲੱਗਦਾ ਕਿ ਆਪਾਂ ਉਹ ਚੀਜ਼ਾਂ ਅਪਣਾਈਏ ਤਾਂ ਕਿ ਆਪਾਂ ਵੀ ਸਾਰਿਆਂ ਦੇ ਵਿੱਚ ਆਈਏ, ਸਾਰਿਆਂ ਨੂੰ ਦਿਖੀਏ ਜਾਂ ਸਾਰਿਆਂ ਦੇ ਨਜ਼ਰੀਏ 'ਚ ਆਈਏ। ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਕੀ ਨਾਮ ਹੈ ਤੁਹਾਡਾ? ਅੰਮ੍ਰਿਤ। ਅੱਛਾ ਅੰਮ੍ਰਿਤ, ਗਾਣੇ ਸੁਣਦੇ ਹੋ? ਹਾਂਜੀ। ਕਿਸ ਤਰ੍ਹਾਂ ਦੇ ਪਸੰਦ ਕਰਦੇ ਹੋ ਸੁਣਨਾ? ਮੈਂ ਗਾਣੇ ਸੁਣਦੀ ਹਾਂ ਕਿ ਜਿਹੜੇ ਮੋਟੀਵੇਸ਼ਨਲ ਹੋਣ, ਅਤੇ ਜਿਹੜੇ ਤੁਹਾਨੂੰ ਜਾਂ ਤੁਸੀਂ ਫ੍ਰੀ ਬੈਠੇ ਹੋ, ਤੁਹਾਡੇ ਮਾਇੰਡ ਨੂੰ, ਤੁਹਾਡੀ ਸੋਲ ਨੂੰ ਇੱਕ ਪੀਸਫੁਲ ਮੈਸੇਜ ਦੇਣ। ਬਿਲਕੁਲ, ਮੈਂ ਮੰਨਦਾ ਕਿ ਗਾਣੇ ਕਿਤੇ ਨਾ ਕਿਤੇ ਰੂਹ ਨੂੰ ਸਕੂਨ ਜ਼ਰੂਰ ਦਿੰਦੇ ਨੇ। ਤੁਹਾਨੂੰ ਲੱਗਦਾ ਕਿ ਗੀਤਾਂ ਦਾ ਪ੍ਰਭਾਵ ਬੰਦੇ ਦੀ ਜ਼ਿੰਦਗੀ ਦੇ ਉੱਤੇ ਪੈਂਦਾ? ਬਿਲਕੁਲ ਪੈਂਦਾ, ਕਿਉਂਕਿ ਅਸੀਂ ਅਗਰ ਕੋਈ ਚੀਜ਼ ਸੁਣਦੇ ਹਾਂ ਤਾਂ ਅਸੀਂ ਉਸ ਚੀਜ਼ ਨੂੰ ਆਪਣੇ ਮਾਇੰਡ ਦੇ ਉੱਤੇ ਲੈਂਦੇ ਹਾਂ, ਸਾਡਾ ਉਹਦੇ 'ਤੇ ਡਾਇਰੈਕਟਲੀ ਇਫੈਕਟ ਪੈਂਦਾ। ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਅਗਰ ਤੁਸੀਂ ਅਗਰ ਮਾਰਕੀਟ ਦੇ ਵਿੱਚ ਤੁਹਾਨੂੰ ਗਲਤ ਗਾਣੇ ਆ ਰਿਹਾ, ਡਰੱਗਸ ਦੇ ਰਿਲੇਟਡ ਆ ਰਿਹਾ, ਤੁਹਾਡੇ ਵੈਪਨਸ ਦੇ ਰਿਲੇਟਡ ਆ ਰਿਹਾ, ਇਹਦਾ ਮਤਲਬ ਇਹ ਨਹੀਂ ਹੈ ਕਿ ਤੁਸੀਂ ਉਹ ਸੁਣ ਲਿਆ ਤਾਂ ਤੁਹਾਡੇ 'ਤੇ ਇਫੈਕਟ ਹੋ ਜਾਏਗਾ। ਇਹ ਆਪਣੇ ਆਪ 'ਤੇ ਆ, ਸਾਡੀ ਐਜੂਕੇਸ਼ਨ 'ਤੇ ਆ, ਸਾਡੇ ਮੋਰਲ ਵੈਲਿਊਜ਼ 'ਤੇ ਆ ਕਿ ਅਸੀਂ ਉਸ ਗਾਣੇ ਨੂੰ ਕਿੱਦਾਂ ਲੈਣਾ। ਸਵਾਲ ਇਹ ਹੈ ਕਿ ਕਈ ਯੂਥ ਹੈਗੇ ਨੇ ਜਿਹੜੇ ਜਿਨ੍ਹਾਂ ਨੇ ਕਿਤਾਬਾਂ ਨਹੀਂ ਪੜ੍ਹਨੀਆਂ ਹੁੰਦੀਆਂ, ਸਾਹਿਤ ਦਾ ਕੁਝ ਪਤਾ ਨਹੀਂ ਹੁੰਦਾ, ਸ਼ਾਇਦ ਕੁਝ ਅਜਿਹੇ ਨੌਜਵਾਨ ਨੇ ਹੈਗੇ ਨੇ, ਜਾਂ ਫਿਰ 10ਵੀਂ 11ਵੀਂ 12ਵੀਂ ਦੇ ਮੁੰਡਿਆਂ ਦੀ ਗੱਲ ਕੀਤੀ ਜਾਵੇ, ਕੁੜੀਆਂ ਦੀ ਗੱਲ ਕੀਤੀ ਜਾਵੇ, ਥੋੜ੍ਹੀ ਸਮਝ ਇੰਨੀ ਪੱਕੀ ਨਹੀਂ ਹੁੰਦੀ। ਜਦੋਂ ਉਸ ਤਰ੍ਹਾਂ ਦਾ ਵਿਜ਼ੂਅਲ ਦੇਖਦੇ ਨੇ, ਜਿਸ ਤਰ੍ਹਾਂ ਦੀ ਦਿਖਾਈ ਜਾਂਦੀ ਹੈ, ਚਾਹੇ ਮਾਰ ਧਾੜ ਦੀ ਗੱਲ ਹੋਵੇ, ਗੱਡੀਆਂ ਦੇ ਵਿੱਚ ਹਥਿਆਰਾਂ ਦੀ ਗੱਲ ਹੋਵੇ, ਨਸ਼ਿਆਂ ਦੀ ਗੱਲ ਹੋਵੇ, ਤਾਂ ਫਿਰ ਉਹ ਛੋਟੀ ਉਮਰ ਦਾ ਇੱਕ ਜਵਾਕ ਕਹਿ ਲਈਏ ਜਾਂ ਬੱਚਾ ਕਹਿ ਲਈਏ, ਤਾਂ ਲੱਗਦਾ ਨਹੀਂ ਕਿ ਉਹਦੇ ਉੱਤੇ ਅਸਰ ਪੈਂਦਾ ਹੋਵੇਗਾ ਇਹਨਾਂ ਦਾ? ਉਹਦੇ 'ਤੇ ਅਸਰ ਪੈਂਦਾ ਹੈ, ਕਿਉਂਕਿ ਉਹ ਐਕਚੁਅਲੀ ਅਵੇਅਰ ਨਹੀਂ ਹੈ, ਮੈਚਿਓਰ
ਹਾਂਜੀ ਹਾਂਜੀ, ਕਿਉਂਕਿ ਇੱਦਾਂ ਹੈ ਕਿ ਜੇ ਗਾਣਾ ਆਇਆ ਮਾਰਕੀਟ ਦੇ ਵਿੱਚ, ਸਿੰਗਰ ਫਸਟਲੀ ਗਾਣਾ ਕਿਉਂ ਕਰਦੇ ਆ? ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਪਬਲਿਕ ਅਸੈਪਟ ਕਰ ਰਹੀ ਹੈ ਸਾਡੀ ਚੀਜ਼। ਜੇ ਕੋਈ ਸਿੰਗਰ ਫਸਟਲੀ ਸਮਝ ਲਓ ਕਿ ਕਿਸੇ ਨੇ ਫਸਟ ਗਾਣਾ ਕੱਢਣਾ ਹਜੇ, ਉਹ ਬੜਾ ਸੱਭਿਆਚਾਰਿਕ ਬੜੇ ਪਰਿਵਾਰਿਕ ਗਾਣਾ ਕੱਢਦਾ ਹੈ। ਆਪਾਂ ਨੋਰਮਲ ਗੱਲ ਹੈ, ਇੱਕ ਪ੍ਰੈਕਟੀਕਲ ਗੱਲ ਹੈ ਕਿ ਉਹ ਗਾਣਾ ਹਿੱਟ ਹੀ ਨਹੀਂ ਹੁੰਦਾ, ਕਿਉਂਕਿ ਉਹਨੂੰ ਕਿਉਂਕਿ ਲੋਕ ਹੈ ਨਾ ਜਿਹੜਾ ਸੱਭਿਆਚਾਰ ਆਪਾਂ ਬੋਲਦੇ ਹਾਂ ਕਿ ਹੋਣਾ ਚਾਹੀਦਾ, ਬਟ ਐਕਚੁਅਲੀ 'ਚ ਅਸੀਂ ਨਾ ਉਹਨੂੰ ਅਸੈਪਟ ਨਹੀਂ ਕਰਨਾ ਚਾਹੁੰਦੇ ਨਾ ਕਿਤੇ ਅਸੀਂ ਵੀ ਉਸ ਕਤਾਰ ਦੇ ਵਿੱਚ। ਹਾਂਜੀ, ਗਲਤੀ ਸਾਡੀ ਹੈ, ਆਪਾਂ ਉਹਨੂੰ ਅਸੈਪਟ ਨਹੀਂ ਕਰਨਾ ਚਾਹੁੰਦੇ ਜੇ ਕੋਈ ਸਾਨੂੰ ਪਰਿਵਾਰਿਕ ਗਾਣਾ ਸੁਣਾਉਂਦਾ। ਅਤੇ ਜੇ ਕੋਈ ਵੈਪਨ ਵਾਲਾ ਕੁੜੀ ਨੂੰ ਛੇੜਨੇ ਵਾਲਾ ਗਾਣਾ ਆ ਜਾਏ, ਦੈਨ ਅਸੀਂ ਬੜਾ ਉਹਨੂੰ ਚੰਗਾ ਸਮਝਦੇ ਹਾਂ ਕਿ ਬੜਾ ਹਾਈ ਫਾਈ ਹੈ ਅਤੇ ਅਸੀਂ ਅੱਗੇ ਵੱਧ ਰਹੇ ਹਾਂ, ਵੈਸਟਰਨਾਈਜੇਸ਼ਨ ਆ ਰਹੀ ਹੈ, ਦੈਨ ਅਸੀਂ ਖੁਦ ਅਸੈਪਟ ਕਰ ਰਹੇ ਹਾਂ। ਬਹੁਤ ਬਹੁਤ ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਦੇ ਲਈ। ਸੋ ਲਗਾਤਾਰ ਪੰਜਾਬ ਦੇ ਨੌਜਵਾਨਾਂ ਦੇ ਨਾਲ ਗੱਲਬਾਤ ਕੀਤੀ ਹੈ, ਹਰ ਪੱਧਰ ਦੇ ਉੱਤੇ ਜਾਣਨ ਦੀ ਕੋਸ਼ਿਸ਼ ਕੀਤੀ ਹੈ ਕਿ ਜਿਸ ਤਰ੍ਹਾਂ ਦੀ ਗਾਇਕੀ ਪੰਜਾਬ ਦੇ ਗਾਇਕਾਂ ਦੇ ਵੱਲੋਂ, ਜਿਸ ਤਰ੍ਹਾਂ ਦੀ ਗੀਤਕਾਰੀ ਗੀਤਕਾਰਾਂ ਦੇ ਵੱਲੋਂ ਪੰਜਾਬ ਦੇ ਇਸ ਕਲਚਰ ਨੂੰ ਪ੍ਰਮੋਟ ਕਰਨ ਦੀ ਗੱਲ ਕੀਤੀ ਜਾਂਦੀ ਹੈ, ਪੰਜਾਬ ਦੇ ਵਿੱਚ ਕਿਸਾਨਾਂ ਦੀ ਗੱਲ ਕੀਤੀ ਜਾਂਦੀ ਹੈ, ਉੱਥੇ ਇੱਕ ਵੱਡਾ ਸਵਾਲ ਇਹ ਵੀ ਹੈ ਕਿ ਇਹਨਾਂ ਗਾਇਕਾਂ ਦੇ ਵੱਲੋਂ ਪੰਜਾਬ ਦੇ ਵਿੱਚ ਨਸ਼ੇ ਦੀ ਗੱਲ ਕੀਤੀ ਜਾਂਦੀ ਹੈ, ਹਥਿਆਰਾਂ ਦੀ ਗੱਲ ਕੀਤੀ ਜਾਂਦੀ ਹੈ। ਨੌਜਵਾਨਾਂ ਦਾ ਕਹਿਣਾ ਹੈ ਕਿ ਕਿਤੇ ਨਾ ਕਿਤੇ ਆਪਣੇ ਦੇ ਉੱਤੇ ਹੈ ਕਿ ਅਸੀਂ ਕਿਸ ਚੀਜ਼ ਨੂੰ ਜਾਂ ਫਿਰ ਕਿਸ ਚੀਜ਼ ਨੂੰ ਅਸੈਪਟ ਕਰਨਾ ਜਾਂ ਫਿਰ ਕਿਸ ਚੀਜ਼ ਨੂੰ ਰਿਜੈਕਟ ਕਰਨਾ, ਕਿਉਂਕਿ ਆਪਣੀ ਵਿਚਾਰਧਾਰਾ ਨੂੰ ਲੈ ਕੇ ਨੌਜਵਾਨਾਂ ਨੇ ਗੱਲਬਾਤ ਕੀਤੀ ਹੈ। ਹਾਲਾਂਕਿ ਇਹ ਵੀ ਸਵਾਲ ਪੰਜਾਬ ਦੇ ਗਾਇਕਾਂ ਦੇ ਲਈ ਛੱਡਿਆ ਹੈ ਕਿ ਉਹਨਾਂ ਦਾ ਫਰਜ਼ ਬਣਦਾ ਹੈ ਪੰਜਾਬ ਦੇ ਯੂਥ ਨੂੰ ਸਹੀ ਰਾਹ ਦੇ ਉੱਤੇ ਤੋਰਨ ਦੇ ਲਈ, ਹਥਿਆਰਾਂ ਨੂੰ ਜਾਂ ਫਿਰ ਨਸ਼ਿਆਂ ਨੂੰ ਪ੍ਰਮੋਟ ਨਾ ਕਰਕੇ ਪੰਜਾਬ ਦੇ ਅਸਲ ਖਿੱਤੇ ਦੀ ਗੱਲ ਕੀਤੀ ਜਾਵੇ, ਪੰਜਾਬ ਦੇ ਕਲਚਰ ਦੀ ਗੱਲ ਕੀਤੀ ਜਾਵੇ, ਮਾਂ ਬੋਲੀ ਦੀ ਗੱਲ ਕੀਤੀ ਜਾਵੇ, ਇਹ ਪੰਜਾਬੀ ਗਾਇਕਾਂ ਦਾ ਫਰਜ਼ ਪੰਜਾਬ ਦੇ ਨੌਜਵਾਨਾਂ ਨੇ ਯਾਦ ਦਵਾਇਆ। ਸੋ ਅੱਜ ਦੇ ਪੰਜਾਬ ਬੋਲਦਾ ਦੇ ਵਿੱਚ ਬਸ ਇੰਨਾ ਹੀ, ਇਸ ਦੇ ਨਾਲ ਹੀ ਮੈਨੂੰ ਅਮਨਦੀਪ ਸਿੰਘ ਨੂੰ ਦਿਓ ਜਿਆ ਗਿਆ, ਧੰਨਵਾਦ।